जस्ट देख रहे हो तुसी, मैं केपी सिंह टू द पॉइंट वे तुहाडा सब दा स्वागत करदा। कोरोना संकट लगातार वधदा जा रहा, कोरोना की दूजी लहर ने देश विच इहो जे हालात पैदा कर दिते आ कि लोग डरन लग पे आ। ऑक्सीजन मिल नहीं पा रही, ऑक्सीजन की किल्लत है, बैड नहीं मिल पा रहे हस्पतालों के कुछ थावां ते, उत्थे ये दिक्कत आ रही। इस सब दे विचाले कोर्ट्स इंटरवीन कर दियां पईआं, कोर्ट्स ने टिप्पणियां कीतियां। मेरे कोले तकरीबन 6 हाई कोर्ट ते सुप्रीम कोर्ट सने 7 कोर्ट्स दीआं टिप्पणियां पिछले 7 दिनां दीआं पईआं ने, ते उन्हां टिप्पणियां दे विचों दी जे लंघिया जावे तां सवाल इह उठदे आ कि सत्ता दे गलियारियां दे विच सिस्टम ने की काम कीता। अजकल साडे मीडिया दे विच सिस्टम फेल हो गया, सिस्टम फ्लॉप हो गया, इसकी चर्चा की जा रही है। सिस्टम चलाक हो रहा, सवाल यही है। तो सवाल एक कोर्ट्स वालों भी पूछा जा रहा है, इतों तक कि जो कोर्ट्स ये सवाल करती है, चोन कमीशन से सवाल खड़ा कर दी है, मद्रास हाई कोर्ट ये सवाल खड़ा करती है। तो इन सवालों के विचाले जो दिल्ली हाई कोर्ट ये कहती हो फायर टंग देंगे जेडे ऑक्सीजन सप्लाई रोकूगा, जो मद्रास हाई कोर्ट ये कहती हो कि कतल का केस दर्ज होना चाहिए, उदो सवाल बहुत सारे उठते हैं। अभी सवाल एक ही पूछेंगे, कोरोना पर कोर्ट ने डंडा क्यों चुकया? वड्डा सवाल इस चर्चा में जो अभी पूछा, वड्डा सवाल इस पूछा, कोरोना महामारी दौरान किहड़े सिस्टम ते देश की न्याय प्रणाली ने सवाल चुके, इस सवाल ते चर्चा करांगे। पैनल साडा मौजूद है, मैं तुहाडा तारुफ करा रहा, जिहड़ियां तुहाडी टीवी स्क्रीन ते विंडो में तस्वीरां चलदियां होणगियां उह तुहानूं तकलीफ भी दे सकदियां, पर जे तकलीफ देण वाली खबर तस्वीरां साडी दिखाउणा मजबूरी है, नहीं तो तुहानूं पता नहीं लगेगा हालात किहो जिहे। डॉक्टर प्यारला गर्ग, साबका रजिस्ट्रार ने बाफरी यूनिवर्सिटी ऑफ हैल्थ साइंसिज से। डॉक्टर गर्ग सर, बहुत स्वागत है सर तुहाडा। दयाल सोडी भारतीय जनता पार्टी से बुला रहे हैं, सोडी साहब बहुत स्वागत है तुहाडा। हरदीप सिंह किंगरा कांग्रेस से बुला रहे हैं, किंगरा साहब तुहाडा बहुत स्वागत है। सत श्री अकाल जी। सत श्री अकाल जी। डॉक्टर भीम इंदर सिंह आम आदमी पार्टी से बुला रहे हैं, डॉक्टर भीम इंदर तुहाडा भी बहुत स्वागत है। मैं सारे मेहमानों को पहला तकीद कर दिया कि कृपा करके संजीदगी चर्चा करियो, तो कोशिश करियो कि टू द पॉइंट ही रहियो। दयाल सोडी, सरकार तुहाडी है, कोर्ट्स नूं टिप्पणियां करनियां पै रहियां। दयाल सोडी, ये हालात यहोजे सानू सारयां नूं एकजुट होना पवेगा, पर जे असी सवाल पुछने बंद करते तां जिहड़े सिस्टम दा जिक्र हुण वार वार हो रहा, यह सिस्टम दुरुस्त नहीं हो सकता। दयाल सोडी, दयाल सोडी, फेलर कित्थे है, कित्थे कमी मानदे हो तुसी, जिहड़े चोण कमीशन तक नूं कहना पै गया कोर्ट नूं? देखो के पी सिंह जी, जिस तरह का ही महामारी अज सारे देश दे विच चल रही है, और मैं कहना कि कोई भी अजिहा मुल्क नहीं होना जिहड़ा इस महामारी तो ना बचा होवे, लेकिन जिहड़ा भारत दे विच दूसरा फेस आया है, इहदे विच जो साडे देश दे विच इक्के दम जो कोरोना दे मरीज जिहड़े लगातार जिहदा दी गिनती वध रही है, और मैं इस गल दा भी तुहाडी नाल सहमत हाँ कि जिस तरह दीआं मौतां हो रहीआं ने, जां जिवें आपां गल कीती कि ऑक्सीजन की कमी के कारण होईआं। हुक्म देना संविधानक हक है कोर्ट का, और जिहड़ी चोण कमीशन है वह भी एक संविधानक अथॉरिटी अपने आप दे विच। जिस तरह आप गल करते हैं कि चोण कमीशन के उपर जिस तरह का जिहड़ा कोर्ट ने जिहड़ा अज फैसला दिता है जां कमेंट कीता है, ये मैं समझदा कि जिहड़ा चोण प्रोसैस का कम सी वह अज तो 4-5 महीने पहला जिहड़ा सीगा शुरू हो गया सी, और जिहड़ा कोविड सी वह चोण रैलियां दे विच थोड़ा थोड़े केस आ रहे सी, लेकिन इक्के दम जदों केस वध गए। दयाल सोडी जी, दयाल सोडी जी, मैनू पता तुहाडियां भी मजबूरियां, कोई पोलिटिकल मजबूरियां सर। मैं सर सोडी साहब सीधा सवाल तुहानूं कर रहा, कोर्ट दा तुसीं सन्मान करदे हो ना, कोर्ट ने कहा कतल दे मुकदमे दर्ज हो जाने चाहिए है, बीजेपी इतफाक रखती है इस नाल? देखो इस तरह जी, इहदा जिहड़ा इलैक्शन कमीशन नूं उन्होंने कमेंट कीता है, इहदा जवाब तां इलैक्शन कमीशन ही दे सकदा है, लेकिन मैं कहना कि जो भी कोर्ट दा मान, जो कोर्ट सर बीजेपी सपोर्ट करदी है हाई कोर्ट दे इस कमेंट ते या नहीं करदी? देखो मैं कहना कि जिहड़ी साडी मान जो कोई भी हाई कोर्ट है चाहे सुप्रीम कोर्ट है,
ਸਾਨੂੰ ਉਹਦੇ ਆਰਡਰ ਨੂੰ ਮੰਨਣਾ ਚਾਹੀਦਾ। ਜੇ ਕੋਰਟ ਨੇ ਉਹਦੇ ਉੱਤੇ ਕਮੈਂਟ ਕੀਤਾ ਤਾਂ ਸਾਰਿਆਂ ਨੂੰ ਵਿਚਾਰ ਬੀਜੇਪੀ ਕਹਿੰਦੀ ਆ ਬੀਜੇਪੀ ਕਹਿੰਦੀ ਆ ਕਿ ਕਤਲ ਦਾ ਮੁਕੱਦਮਾ ਦਰਜ ਹੋਣਾ ਚਾਹੀਦਾ, ਬੀਜੇਪੀ ਕਹਿ ਰਹੀ ਹੈ। ਨਹੀਂ, ਉਹਨਾਂ ਕਤਲ ਦਾ ਮੁਕੱਦਮਾ ਕੋਰਟ ਨੇ ਇੱਕ ਆਪਣੇ ਆਪ ਦੇ ਵਿੱਚ ਉਹਨਾਂ ਨੇ ਇੱਕ ਸੰਕੇਤ ਦਿੱਤਾ, ਲੇਕਿਨ ਮੈਂ ਸਮਝਦਾ ਕਿ ਜੇ ਉਹਨਾਂ ਨੇ ਇਹ ਗੱਲ ਕਹੀ ਤਾਂ ਸਾਰੀਆਂ ਪਾਰਟੀਆਂ ਨੂੰ ਬੈਠ ਕੇ ਇਸ ਦੇ ਉੱਤੇ ਜਿਹੜਾ ਠੀਕ ਹੈ ਦਿਆਲ ਸੋਢੀ ਜੀ, ਅਸੀਂ ਸੰਕੇਤ ਤੇ ਵੀ ਸਪਸ਼ਟ ਨਹੀਂ ਹੋ ਪਾ ਰਹੇ, ਅਸੀਂ ਸੰਕੇਤ ਤੇ ਵੀ ਸਪਸ਼ਟ ਨਹੀਂ ਹੋ ਪਾ ਰਹੇ, ਦਿੱਕਤ ਇਹੀ ਹੈ। ਹਰਦੀਪ ਸਿੰਘ ਇੰਗਰਾ, ਕੋਰਟ ਦੇ ਇਸ ਕਮੈਂਟ ਤੇ ਕੀ ਕਹਿਣਾ ਚਾਹੁੰਦੀ ਕਾਂਗਰਸ? ਦੇਖੋ ਕੇਪੀ, ਕੋਰਟ ਨੇ ਇਹ ਵਰਬਲ ਕਮੈਂਟ ਕੀਤਾ ਹੈ। ਵਰਬਲ ਕਮੈਂਟ ਜਿਹੜਾ ਹੈ, ਦੇਖੋ ਕੋਰਟ ਕਚਹਿਰੀ ਦੇ ਵਿੱਚ, ਡੈਮੋਕ੍ਰੇਸੀ ਦੇ ਵਿੱਚ ਇਹ ਫਾਈਨਲ ਇੰਸਟੀਟਿਊਸ਼ਨ ਹੈ। ਕੋਈ ਵੀ ਕੋਰਟ ਜਿਹੜੀ ਹੈ ਉਹਦਾ ਫੈਸਲਾ ਜਿਹੜਾ ਹੈ ਉਹ ਐਗਜ਼ੈਕਟਿਵ ਦੇ ਵਿੱਚ ਨਹੀਂ ਉਹਨੂੰ ਵਿਚਾਰਿਆ ਜਾ ਸਕਦਾ, ਉਹਨੂੰ ਉੱਚ ਅਦਾਲਤ ਦੇ ਵਿੱਚ ਹੀ ਅਪੀਲ ਕੀਤੀ ਜਾ ਸਕਦੀ ਹੈ। ਔਰ ਜਿਹੜਾ ਕੋਈ ਜੱਜ ਫੈਸਲਾ ਕਰਦਾ ਹੈ ਉਹਨੂੰ ਪ੍ਰੋਟੈਕਸ਼ਨ ਮਿਲੀ ਹੋਈ ਹੈ ਅੰਡਰ ਜੁਡੀਸ਼ੀਅਲ ਆਫਿਸਰ ਪ੍ਰੋਟੈਕਸ਼ਨ ਐਕਟ, ਕਿ ਜੇ ਉਹ ਗਲਤ ਵੀ ਫੈਸਲਾ ਕਰਦਾ ਹੈ ਤਾਂ ਉਹਦੇ 'ਤੇ ਕੇਸ ਨਹੀਂ ਚੱਲਣਾ ਚਾਹੀਦਾ। ਜਦੋਂ ਤੁਹਾਨੂੰ ਇੰਨੀ ਆਜ਼ਾਦੀ ਮਿਲੀ ਹੋਵੇ ਤੇ ਤੁਸੀਂ ਫਿਰ ਵਰਬਲੀ ਕਹੋ, ਇਹ ਗੱਲ ਨਹੀਂ ਬਣਦੀ। ਜੇ ਕੋਰਟ ਦੇ ਇਹ ਵਿਚਾਰ ਸੀ ਤਾਂ ਲਿਖ ਕੇ ਫੈਸਲਾ ਕਰਨਾ ਚਾਹੀਦਾ ਸੀ ਮਦਰਾਸ ਹਾਈ ਕੋਰਟ ਨੂੰ। ਇਹ ਵਰਬਲੀ ਜੱਜਾਂ ਨੇ ਅਦਾਲਤ ਦੇ ਵਿੱਚ ਕਿਹਾ, ਇਹ ਕੋਈ ਫੈਸਲਾ ਨਹੀਂ ਹੈ ਅਦਾਲਤ ਦਾ, ਜਾਂ ਤਾਂ ਉਹ ਇੱਕ ਡਾਇਰੈਕਸ਼ਨ ਦੇਣ। ਚਲੋ ਕੇਂਗਰਾ ਸਾਹਿਬ, ਕੇਂਗਰਾ ਸਾਹਿਬ ਤੁਹਾਡੀ ਗੱਲ ਮੰਨ ਕੇ ਅੱਗੇ ਤੁਰ ਪੈਂਦੇ ਆ, ਕੋਰਟ ਦੀ ਇਹ ਵਰਬਲੀ ਫੈਸਲੇ ਨੂੰ ਛੱਡ ਦਿੰਦੇ ਆ, ਤੁਸੀਂ ਕਹਿ ਰਹੇ ਵਰਬਲੀ ਆ, ਮੈਂ ਤਾਂ ਨਹੀਂ ਕਹਿ ਰਿਹਾ ਸਰ। ਕੇਂਗਰਾ ਸਾਹਿਬ, ਕਾਂਗਰਸ ਕੀ ਕਹਿ ਰਹੀ ਹੈ, ਚੋਣ ਕਮਿਸ਼ਨ ਨੂੰ ਇਦਾਂ ਅੱਗੇ ਵਧਣਾ ਚਾਹੀਦਾ ਸੀ ਜਿਵੇਂ ਚੋਣ ਕਮਿਸ਼ਨ ਅੱਗੇ ਵਧਿਆ? ਕੇਂਗਰਾ ਸਾਹਿਬ, ਦੇਖੋ ਜਦੋਂ ਚੋਣ ਕਮਿਸ਼ਨ ਦੇ ਸਾਬਕਾ ਮੁੱਖ ਚੋਣ ਕਮਿਸ਼ਨਰ ਨੂੰ ਰਾਜ ਸਭਾ ਦਾ ਮੈਂਬਰ ਬਣਾ ਦਿੱਤਾ ਜਾਵੇ ਜਾਂ ਉਸ ਨੂੰ ਤੁਸੀਂ ਗਵਰਨਰ ਲਾਉਣ ਦੇ ਵਿੱਚ ਕਰੋ, ਤਾਂ ਫਿਰ ਉਹ ਚੋਣ ਕਮਿਸ਼ਨ ਨਿਊਟਰਲ ਨਹੀਂ ਰਹਿ ਸਕਦਾ ਗਾ, ਚਾਹੇ ਜੋ ਮਰਜ਼ੀ ਕਹਿ ਲਓ ਤੁਸੀਂ, ਕਹਿਣ ਨੂੰ ਤੁਸੀਂ ਜੋ ਮਰਜ਼ੀ ਕਹੀ ਜਾਓ। ਜਦੋਂ ਤੁਸੀਂ ਮੈਨੂੰ ਚੋਣ ਕਮਿਸ਼ਨਰ ਤੋਂ ਹਟਾ ਕੇ ਤੇ ਮੁੜ ਕੇ ਰਾਜ ਸਭਾ ਦਾ ਮੈਂਬਰ ਬਣਾ ਦਿਓਗੇ 12 ਸਾਲ, ਤੇ ਤੁਸੀਂ ਕਹੋਗੇ ਮੈਂ ਨਿਊਟਰਲ ਹਾਂ? ਆਈ ਐਮ ਸੌਰੀ, ਆਈ ਵਿਲ ਨਾਟ ਬੀ ਨਿਊਟਰਲ, ਲੈਟ ਮੀ ਸੇ ਇਟ ਔਨ ਰੈਕੋਰਡ। ਠੀਕ ਹੈ ਕੇਂਗਰਾ ਸਾਹਿਬ, ਤੁਸੀਂ ਚੋਣ ਕਮਿਸ਼ਨ ਤੇ ਕਮੈਂਟ ਕਰਤਾ, ਸਿਆਸੀ ਧਿਰਾਂ ਤੇ ਕਮੈਂਟ ਕਰਨਾ ਚਾਹੁੰਦੇ ਹੋ, ਜਿਹੜੀ ਸਿਆਸੀ ਧਿਰ ਨਾਲ ਤੁਸੀਂ ਸੰਬੰਧਿਤ ਹੋ, ਕੀ ਉਹਨਾਂ ਨੂੰ ਰੈਲੀਆਂ ਕਰਨੀਆਂ ਚਾਹੀਦੀਆਂ ਸੀ, ਉਹਨਾਂ ਨੂੰ ਇਕੱਠ ਕਰਨੇ ਚਾਹੀਦੇ ਸੀਗੇ? ਕੇਂਗਰਾ ਸਾਹਿਬ, ਜੇ ਤੁਸੀਂ ਧਿਆਨ ਨਾਲ ਵੇਖੋ ਤਾਂ ਚੋਣ ਜਦੋਂ ਬਿਗਲ ਵੱਜ ਜਾਂਦਾ ਹੈ ਚੋਣ ਦਾ, ਨੋਰਮਲ ਹਾਲਾਤਾਂ ਦੇ ਵਿੱਚ ਉਹ ਬਿਗਲ ਵੱਜਣ ਤੋਂ ਬਾਅਦ ਕੋਈ ਕੋਰਟ ਕਚਹਿਰੀ ਉਹਦੇ 'ਚ ਦਖਲ ਨਹੀਂ ਦੇ ਸਕਦੀ ਗੀ। ਲੇਕਿਨ ਤੁਸੀਂ ਇੱਥੇ ਵੇਖੋਗੇ 6-6 ਸਾਲ, 7-7 ਸਾਲ ਕਈਆਂ ਸਟੇਟਾਂ ਦੇ ਵਿੱਚ ਗਵਰਨਰ ਰਾਜ ਰਿਹਾ, ਜਦੋਂ ਕੇਂਦਰ ਨੂੰ ਪਤਾ ਸੀ ਕਿ ਇਹ ਚੋਣਾਂ ਜਿਹੜੀਆਂ ਨਹੀਂ ਹੋ ਸਕਦੀਆਂ, ਜਾਂ ਤਾਂ ਪਾਰਲੀਮੈਂਟ ਦੇ ਵਿੱਚ ਉਹਨਾਂ ਵਿਧਾਨ ਸਭਾਵਾਂ ਦੀ ਟਰਮ ਵਧਾ ਦਿੰਦੇ 1-1 ਸਾਲ ਹੋਰ, ਤੇ ਜਾਂ ਫਿਰ ਉੱਥੇ ਗਵਰਨਰ ਰਾਜ ਲਾ ਦਿੰਦੇ। ਕੋਈ ਚੋਣਾਂ ਕਰਾਉਣੀਆਂ ਜ਼ਰੂਰੀ ਸੀ? ਚੋਣਾਂ ਇਸ ਕਰਕੇ ਹੋਈਆਂ ਕਿ ਕੇਂਦਰ ਸਰਕਾਰ ਨੂੰ ਪਤਾ ਸੀ ਕਿ ਕੋਵਿਡ 'ਚ ਸਾਡਾ ਬੁਰਾ ਹਾਲ ਹੋ ਜਾਣਾ, ਜੇ ਕੋਵਿਡ ਤੋਂ ਪਹਿਲਾਂ ਚੋਣਾਂ ਨਾ ਕਰਾਈਆਂ ਤਾਂ ਸਾਡਾ ਬੁਰਾ ਹਾਲ ਹੋ ਜਾਊਗਾ ਚੋਣਾਂ ਦੇ ਵਿੱਚ ਮਗਰੋਂ ਕਰਾਈਆਂ। ਇਹ ਸਟ੍ਰੈਟਜੀ ਚੱਲ ਕੇ ਜਿਹੜਾ ਕੋਵਿਡ ਦਾ ਬੁਰਾ ਹਾਲ। ਡਾਕਟਰ ਭੀਮਿੰਦਰ, ਆਮ ਆਦਮੀ ਪਾਰਟੀ ਦਾ ਕਮੈਂਟ ਮਦਰਾਸ ਹਾਈ ਕੋਰਟ ਦੇ ਕਮੈਂਟ ਤੇ। ਕੇਪੀ ਜੀ, ਅਸੀਂ ਬਿਲਕੁਲ ਕਦਰ ਕਰਦੇ ਹਾਂ ਅਦਾਲਤ ਦੀ, ਔਰ ਮਾਨਯੋਗ ਅਦਾਲਤ ਜੋ ਕਹਿ ਰਹੀ ਹੈ ਇਸ ਵੇਲੇ ਬੜਾ ਇਹ ਮੰਦਭਾਗਾ ਹੈ, ਔਰ 75 ਸਾਲਾਂ ਦੀ ਆਜ਼ਾਦੀ ਤੋਂ ਬਾਅਦ ਇਸ ਵੇਲੇ ਜਿਹੜਾ ਹਿੰਦੁਸਤਾਨ ਜਿੱਥੇ ਖੜਾ ਹੈ, ਮੈਨੂੰ ਲੱਗਦਾ ਕਿ ਇਹ ਸ਼ਰਮ ਵਾਲੀ ਗੱਲ ਹੈ ਸਾਡੀਆਂ ਸਾਰੀਆਂ ਸਰਕਾਰਾਂ ਦੇ ਉੱਤੇ ਕਿ ਅੱਜ ਮਤਲਬ ਅਸੀਂ ਹੈਲਥ ਦੀ ਗੱਲ ਹੋਵੇ ਔਰ ਉਹ ਵੀ ਇੱਦਾਂ ਦੀ ਜਿਹੜੀ ਬਿਮਾਰੀ ਹੋਵੇ ਉਹਦੇ ਲਈ ਅਸੀਂ ਆਕਸੀਜਨ ਜਿਹੜੇ ਅਸੀਂ ਸਿਲੰਡਰ ਅਸੀਂ ਪੈਦਾ ਨਹੀਂ ਕਰ ਸਕੇ 75 ਸਾਲ ਦੀ ਆਜ਼ਾਦੀ ਤੋਂ ਬਾਅਦ। ਇੱਕ ਪਾਸੇ ਅਸੀਂ ਕਹਿ ਰਹੇ ਹਾਂ ਕਿ ਅਸੀਂ $5 trillion ਦੀ ਇਕਾਨਮੀ ਬਣਾਉਣੀ ਚਾਹੁੰਦੇ ਹਾਂ, ਮੋਦੀ ਸਾਹਿਬ ਲਗਾਤਾਰ ਕਹਿੰਦੇ ਕਿ ਡਿਜੀਟਲ ਇੰਡੀਆ ਬਣਾ ਦਿਆਂਗੇ, ਅਸੀਂ ਉਹ ਕਰ ਦਿਆਂਗੇ, ਜੇ ਕਰ ਦਾਂਗੇ। ਕੇਪੀ ਜੀ, ਮੈਂ ਇੱਕ ਥੋੜ੍ਹਾ ਜਿਹਾ ਅੰਕੜੇ ਦੇਣਾ ਚਾਹੁੰਦਾ ਕਿ ਸਟੈਚੂ ਆਫ ਯੂਨਿਟੀ ਦੇ ਉੱਤੇ 2700 ਕਰੋੜ ਰੁਪਇਆ ਬੀਜੇਪੀ ਨੇ ਖਰਚਿਆ, ਔਰ ਨਵੀਂ ਪਾਰਲੀਮੈਂਟ ਬਣਾਉਣ ਦੇ ਲਈ 20,000 ਕਰੋੜ ਰੁਪਇਆ ਖਰਚਿਆ ਜਾ ਰਿਹਾ, ਔਰ ਮੋਦੀ ਸਾਹਿਬ ਦਾ ਜਹਾਜ਼ ਦੇ ਉੱਤੇ 8,000 ਕਰੋੜ ਰੁਪਇਆ ਖਰਚਿਆ ਜਾ ਰਿਹਾ, ਔਰ ਮੈਂ ਇਹ ਕਹਿਣਾ ਚਾਹੁੰਦਾ ਕਿ ਇਹ ਪੈਸਾ ਕਿੱਥੋਂ ਆ ਰਿਹਾ, ਇਹ ਪੈਸਾ ਲੋਕਾਂ ਦੇ ਹੈਲਥ ਦੇ ਉੱਤੇ ਕਿਉਂ ਨਹੀਂ ਲੱਗ ਰਿਹਾ? ਚਲੋ ਭੀਮਿੰਦਰ ਜੀ ਤੁਸੀਂ ਟਿੱਪਣੀਆਂ ਕਰ ਲਈਆਂ ਨਾ, ਮੈਨੂੰ ਤੁਸੀਂ ਇਹ ਦੱਸ ਦਿਓ ਸਰ, ਤੁਹਾਡੀ ਦਿੱਲੀ ਦੀ ਆਮ ਆਦਮੀ ਪਾਰਟੀ ਸਰਕਾਰ ਨੇ ਆਕਸੀਜਨ ਦੇ ਪਲਾਂਟ ਮੰਗੇ ਸੀਗੇ, ਉਹ ਪਲਾਂਟ ਸਰ ਤੁਸੀਂ ਕਿਉਂ ਨਹੀਂ ਬਣਾਏ? ਸਰ ਮੈਂ ਇਹ ਕਹਿਣਾ ਕਿ ਸਾਨੂੰ ਮੌਕਾ ਨਹੀਂ ਦਿੱਤਾ ਗਿਆ, ਤੁਸੀਂ ਇਹ ਦੇਖੋ ਵੀ ਹੈਲਥ ਦੇ ਉੱਤੇ ਅੱਜ ਹਿੰਦੁਸਤਾਨ ਕਿੰਨਾ ਨਹੀਂ ਮੌਕਾ ਦਿੱਤਾ ਭੀਮਿੰਦਰ ਜੀ ਕਿੰਨਾ ਨਹੀਂ ਮੌਕਾ ਦਿੱਤਾ ਸਰ, ਆਪਾਂ ਇਦਾਂ ਨਾ ਕਰੀਏ ਸਰ, ਇਦਾਂ ਨਾ ਕਰੀਏ। ਸਭ ਤੋਂ ਜ਼ਿਆਦਾ ਸਰ ਤੁਹਾਨੂੰ ਮਨਜ਼ੂਰੀ ਮਿਲੀ ਸੀ ਪਲਾਂਟ ਲਾਉਣ ਦੀ, ਤੁਸੀਂ ਮਨਜ਼ੂਰੀ ਲਈ ਸੀ, ਉਸ ਦੇ ਬਾਅਦ ਕਿਉਂ ਨਹੀਂ ਬਣਾਏ ਸਰ? ਇੱਕ ਮਿੰਟ ਮਿਸਟਰ ਦਿਆਲ ਸੋਢੀ, ਇੱਕ ਮਿੰਟ ਪਲੀਜ਼। ਕੋਈ ਇਹ ਸਾਨੂੰ ਮੌਕਾ ਤਾਂ ਮਿਲੇ ਨਾ ਸਾਨੂੰ, ਤੁਸੀਂ ਜੇ ਸੈਂਟਰ ਗਵਰਨਮੈਂਟ ਕਹਿ ਰਹੀ ਹੈ ਕਿ ਤੁਹਾਨੂੰ ਅਸੀਂ ਆਕਸੀਜਨ ਦੇਵਾਂਗੇ, ਉਹ ਕਿਉਂ ਨਹੀਂ ਪਹੁੰਚਾ ਰਹੀ? ਕਿਉਂ ਸਰ, ਮੈਂ ਪਲਾਂਟ ਦੀ ਗੱਲ ਕਰ ਰਿਹਾ ਸਰ, ਚਲੋ ਮੈਂ ਛੋਟਾ ਬ੍ਰੇਕ ਲੈ ਲਵਾਂ, ਠੀਕ ਹੈ ਸਰ ਮੈਨੂੰ ਪਤਾ ਤੁਹਾਡੇ ਕੋਲ ਨਹੀਂ ਜਵਾਬ ਹੈਗਾ ਸਰ, ਮੈਂ ਛੋਟਾ ਬ੍ਰੇਕ ਲੈ ਕੇ ਵਾਪਸ ਆ ਰਿਹਾ। ਬ੍ਰੇਕ ਤੋਂ ਬਾਅਦ ਇਹ ਸਵਾਲ ਹੋਣਾ ਲਾਜ਼ਮੀ ਹੈਗਾ, ਜਨਤਾ ਦੁੱਖ ਵਿੱਚ ਡੁੱਬੀ ਹੋਈ ਹੈ,
हालात है जिहड़े वो उस तरह के नहीं है जो इस तो पहली लहर है जो करोना के चले लॉकडाउन लगाया गया सीगा उदो असी भी तुहानू कह रहे सीगे कि डरन की जरूरत नहीं हैगी पर इस वेले तुसी डरे भी पए हो सहमे भी पए हो ऑक्सीजन मिल नहीं पा रही बैड्स का इंतजाम हो नहीं पा रहा सोशल मीडिया से सब कुछ भरिया पिया तुसी अपील करते पे हो वे वे जे आपदे आप घेंट काग दसते सीगे वो भी इस वक्त डरे पे है सहमे पे है ये सब दे विचाले बाहरों आ जिहड़े लोग कह रहे असीं तुहाडी मदद करन नूं तैयार है कि आ वो सारे सवाल ठीक है कि आ पर जिहड़ा साडे मीडिया ने सिस्टम वाला सवाल खड़ा किया उस सिस्टम नूं चलाउण वाले लोग कौन है उस सिस्टम दे विचाले लोगों की जिम्मेवारी की सी सारे सवाल होने चाहिए वापस आ रहे हैं डॉक्टर तो जवाब लवेंगे क्योंकि सियासतदारां ने आपदे जवाब देने हैं कोरोना महामारी दौरान किहड़े सिस्टम ते देश की न्याय प्रणाली ने सवाल चुके डॉक्टर गर्व साहब मेरे को मद्रास हाई कोर्ट दिल्ली हाई कोर्ट सुप्रीम कोर्ट कलकत्ता हाई कोर्ट बॉम्बे हाई कोर्ट दिल्ली हाई कोर्ट मध्य प्रदेश हाई कोर्ट इलाहाबाद हाई कोर्ट 19 अप्रैल तो लैके 26 अप्रैल तक दियां ये सारियां टिप्पणियां पईयां डॉक्टर गर्व साहब मैनू पढ़ के ये तो पता लग रहा कि कोर्ट्स चिंतित हैगियां पर मैनू सर ये जरूर समझना तो साडे दर्शकों को जरूर समझाउणा है सर किहड़ा सिस्टम है जिन्हें कमेंट किए उन्होंने किहड़ा सिस्टम है डॉक्टर गर्व देखो गल ये है भी साडा जिहड़ा ये फेलियर है जिहड़ी पोलीटिकल और गवर्नेंस की फेलियर है पोलीटिक्स पोलीटिकल लैवल पर क्योंकि जिहड़े टैक्नीकल मैनपावर होंदी है उन्हें तो जो पोलीटिकल डिसीजन होणगे उन्होंने फरदर कैरी आउट करना होंदा एडमिनिस्ट्रेटिव ब्यूरोक्रेसी ने भी जो वो नहीं करते तो उन्होंने पोलीटिकल जिहड़ी एग्जैक्टिव है वो सज़ा भी दे सकती है सवाल यह है भी पोलीटिकल जिहड़ी ये जिहड़े जिन्नियां टिप्पणियां ने ये ठीक है वक्तां ने कहा भी वो जी कोर्ट ने ऑर्डर नहीं करे जो भी है किसी सियाने बंदे दा ये कह देना भी देख तेनू सज़ा देनी चाहिए सी पर मैं तेनू दे नहीं रहा तेरा काम बड़ा माड़ा है ये मैनू ऐ लगता भी अपने आप ही काफ़ी सज़ा होंगी है ये जरूरी नहीं भी उन्हें सज़ा दिती भी जाए सो ये जिन्हें टिप्पणियां ने वो एक कोर्ट ने नहीं करिया जे एक ने करिया होंगी आप सोच लेंगे भी शायद चलो किसी बहा चो करिया हो जे थां थां ते करिया ने तो यह बड़िया महत्वपूर्ण ने और हाई कोर्टां नूं टिप्पणियां करनिया पै रही ने यदा मतलब साडी गवर्नेंस जिहड़ी है जिदा कि कोर्ट का यह काम नहीं है भी जाके उत्थे ऑपरेशन होवे फलानी तां ऑक्सीजन होवे फलाना सिलेंडर इत्थे आवे ये उन्हां दा काम नहीं है पर जे उन्हां नूं इस लैवल ते जाके कहना पिया है तो बहुत ही वड्डी जिहड़ी है मसला हो चुका है हुण मैं कहना मसला की होया तीन वक्त साडे कोल सियासी पार्टियां दे बैठे ने किसे एक ने नहीं कहा कि जे पिछले साल 23 मार्च नूं साडे प्रधानमंत्री जी ने कहता कि जी 25 तो लॉकडाउन लाता तो सारिया पार्टियां ने कहा कि जी लॉकडाउन दो गल्लां वास्ते है एक यह कि असी तैयारी करनी आपदे हस्पतालों की होर दी इलाज की दूजा यह कि असी बंदे लभने ने जिन्हां नूं करोना दे कॉन्टैक्ट ने कॉन्टैक्ट ट्रेसिंग करनी है तो उन्हां दा इलाज करना जां आइसोलेशन जां फिर जिहड़ी क्वारंटाइन जरूरी है वह करना है ये दोनों काम करी नहीं जिहड़े दोहां कामां वास्ते लॉकडाउन आया सी दोनों नहीं करे आ जी इनू सैकेंड वेव कहो इनू थर्ड वेव कहो अगे होर आ जानी है यदा पता से इन्हों दिया प्रोसीडिंगा कढ़ के देख लो मीटिंगा दियाँ इन्हों दे एक्सपर्ट्स की राय कढ़ के देख लो उहदे विच लिखिया है कि ऑक्सीजन की घाट होजू सैकेंड वेव आजू थर्ड वेव आजू ये जिहड़ा वायरस है इहदी म्यूटेशन बारे सारी दुनिया नूं पता सी बहुत फास्टली म्यूटेट करता है ये कोई विज्ञान तो लुके हुए तत्थ नहीं सीगे पर असी ना तो उस विज्ञान नूं फॉलो करिया ना असी प्रशासनिक जिन्हों असी कहना राजधर्म उन्हों फॉलो करिए ना असी जो लोगों ने कहा कहनी तो कथनी जो असी लोगों सारिया पार्टियां ने कहा कि असी तैयारी कर रहे हैं वो कोई उस तरीके तैयारी नहीं करी ये ठीक है अंकड़े दी जाओ भी आ हो गया जी असी इन्ने बैड तैयार करते जी असी फलाना करता जी कि वो तुम उन्हों बैड्स में देखिया भी जिते उ माड़ी मोटी हालांकि वो तैयार हो सकते थे इंडिया के एडा वड्डा ढांचा साडे कोल सरकारी कि असी इस सब तो बैटर कंबैट कर सकते सी पर साड़ी तो इच्छा ही नहीं सी जब बंदा इच्छा छट जाता है ना जिवें असी कई बार सर्जरी करके की करांगे जे मरीज ने आपदा इच्छा ही छट जाए मैं तो जीना ही नहीं हुण फिर वो क्योंकि उहदी जिहड़ी बॉडी की इम्यूनिटी खत्म हो जाती है इस तरह सरकार ने आ मैनू ऐ लगता है सिर्फ इस एक पोलीटिकल वैपन बनाया करोना उन्हें इस साइंटिफिकली हैंडल करने की बजाय इस वहमा भरम गैर साइंटिफिकली हैंडल कर गैर प्रशासनिक तरीके हैंडल कर ठीक है दयाल थोड़ी जी सर तुसी विज्ञानिक तत्थां तो विज्ञानिक चुनौतियों तो पासे हो के इस कोविड संकट को हल करने की कोशिश की है इसलिए पॉलिसी फेलियर होया
ਜਾਂ ਡਾਕਟਰ ਗਰਗ ਨੇ ਜਿਹੜਾ ਸਵਾਲ ਤੁਹਾਡੇ ਤੇ ਚੁੱਕਿਆ ਕਿ ਤੁਸੀਂ ਇਸ ਨੂੰ ਪੋਲੀਟੀਕਲ ਵੈਪਨ ਵਜੋਂ ਵਰਤਦੇ ਰਹੇ, ਤੁਹਾਨੂੰ ਪਤਾ ਨਹੀਂ ਸੀ ਹਾਲਾਤ ਕਿਹੋ ਜਿਹੇ ਹੋ ਜਾਣਗੇ? ਗੱਲ ਤੁਹਾਡੀ। ਦੇਖੋ ਕੇਪੀ ਜੀ, ਪਹਿਲੀ ਗੱਲ ਤਾਂ ਡਾਕਟਰ ਸਾਹਿਬ ਸਾਡੇ ਬੜੇ ਸਤਿਕਾਰਯੋਗ ਨੇ। ਜਿਨ੍ਹਾਂ ਲੋਕਾਂ ਦਾ ਕਰੋਨਾ 'ਚ ਨੁਕਸਾਨ ਹੋਇਆ, ਜਿਨ੍ਹਾਂ ਲੋਕਾਂ ਦੇ ਪਰਿਵਾਰ ਚਲੇ ਗਏ ਜਾਂ ਜਿਨ੍ਹਾਂ ਦੇ ਬਿਮਾਰ ਪਏ ਨੇ, ਉਹਨਾਂ ਲੋਕਾਂ ਨੂੰ ਪਤਾ ਹੈ ਵੀ ਕਰੋਨਾ ਜਿਹੜੀ ਹੈ ਉਹ ਕੀ ਬਿਮਾਰੀ ਹੈ, ਜਿਸ ਤਰ੍ਹਾਂ ਲਾ ਕੇ ਸੋਈ ਜਾਣੇ। ਦੂਜੀ ਗੱਲ, ਤੁਸੀਂ ਵਿਗਿਆਨ ਦੀ ਗੱਲ ਕੀਤੀ ਹੈ ਕੇਪੀ ਜੀ, ਜੇ ਸਾਡੇ ਵਿਗਿਆਨੀਆਂ ਨੇ ਵੈਕਸੀਨੇਸ਼ਨ ਕਰਕੇ ਦੋ ਇੱਥੇ ਜਿਹੜੀਆਂ ਡੋਜ਼ ਕੰਪਨੀਆਂ ਦੀਆਂ ਲੈ ਕੇ ਆਉਂਦੀਆਂ, ਉਹਦੇ ਉੱਤੇ ਵੀ ਸਿਆਸਤ ਹੋਈ। ਕਾਂਗਰਸ ਦੇ ਰਾਹੁਲ ਗਾਂਧੀ ਜੀ ਨੇ ਕਿਹਾ ਨਕਲੀ ਵੈਕਸੀਨ ਹੈ। ਮੁਲਾਇਮ ਆਪਣੇ ਜਿਹੜੇ ਹੈਗੇ ਅਖਿਲੇਸ਼ ਯਾਦਵ ਜੀ, ਉਹਨਾਂ ਨੇ ਕਿਹਾ ਕਿ ਜਿਹੜੀ ਹੈਗੀ ਹੈ ਨਕਲੀ ਵੈਕਸੀਨ ਹੈ। ਸਾਡੇ ਦੇਸ਼ ਦੇ ਰਾਜਨੀਤੀ ਲੋਕਾਂ ਨੂੰ ਸਾਡੇ ਵਿਗਿਆਨੀਆਂ ਦੁਆਰਾ ਤਿਆਰ ਕੀਤੀ ਹੋਈ ਵੈਕਸੀਨੇਸ਼ਨ ਤੇ ਵਿਸ਼ਵਾਸ ਨਹੀਂ ਹੈ, ਔਰ ਅਸੀਂ ਲੋਕਾਂ ਨੂੰ ਜਿਹੜਾ ਹੈਗਾ ਗਲਤ ਮੋਟੀਵੇਟ ਕਰ ਰਹੇ ਹਾਂ, ਗਲਤ ਵੀਡੀਓ ਦਾ ਪ੍ਰਚਾਰ ਕਰ ਰਹੇ ਸੋਸ਼ਲ ਮੀਡੀਆ ਰਾਹੀਂ ਵੀ ਜਿਹੜੀ ਵੈਕਸੀਨੇਸ਼ਨ ਹੈ ਜੀ ਇਹਦੇ ਸਾਈਡ ਇਫੈਕਟ ਹੈ। ਦਿਆਲ ਸੋਢੀ ਜੀ, ਮੈਂ ਮੰਨਦਾ ਸਰਕਾਰ ਤੇ ਤਾੜੀਆਂ ਥਾਲੀਆਂ ਨਾਲ ਰੋਸ਼ਨੀ ਬੰਦ ਕਰਕੇ ਇਹ ਕਰੋਨਾ ਦੂਰ ਹੋ ਸਕਦਾ ਸੀ, ਪਾਪੜ ਖਾ ਕੇ ਕਰੋਨਾ ਦੂਰ ਹੋ ਸਕਦਾ ਸੀ? ਸਰ ਮੈਨੂੰ ਉਹ ਤਾਂ ਚੀਜ਼ ਸਮਝਾ ਦਿਓ ਨਾ ਸਰ। ਕੇਪੀ ਜੀ ਜਿਹੜੀਆਂ ਥਾਲੀਆਂ ਵਜਾਉਣ ਦੀ ਗੱਲ ਸੀ, ਤਾਲੀਆਂ ਵਜਾਉਣ ਦੀ ਗੱਲ ਸੀ, ਉਹਨਾਂ ਦਿਨਾਂ ਦੇ ਵਿੱਚ ਹਰ ਬੰਦਾ ਇੰਨਾ ਨਿਰਾਸ਼ਾ ਚਲਿਆ ਗਿਆ ਸੀ ਕਿ ਘਰ ਦਾ ਪਰਿਵਾਰ ਦਾ ਮੈਂਬਰ ਵੀ ਇੱਕ ਦੂਜੇ ਦੇ ਸਾਹਮਣੇ ਬੈਠਣ ਤੋਂ ਸੰਕੋਚ ਕਰਦਾ ਸੀ ਕਿ ਕਰੋਨਾ ਨਾ ਹੋ ਜੇ। ਚਲੋ ਜੇ ਕਿਸੇ ਹੌਸਲਾ ਅਫਜ਼ਾਈ ਲਈ ਜਿਹੜੇ ਮੂਹਰਲੀ ਕਤਾਰ 'ਚ ਲੋਕ ਲੜ ਰਹੇ ਸੀ ਉਹਨਾਂ ਦੇ ਲਈ ਚਲੋ ਕੋਈ ਇਸ ਤਰ੍ਹਾਂ ਦਾ ਕੋਈ ਜਿਹੜਾ ਸੀਗਾ ਆਪਣਾ ਉਹਨਾਂ ਨੇ ਪਰਸਨਲੀ ਕਹਿ ਦਿੱਤਾ, ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਲੜਾਈ ਵੀ ਲੜੀ। ਇਹ ਆਪਣੇ ਇਕੱਲੇ ਮੁਲਕ ਦੇ ਵਿੱਚ ਨਹੀਂ ਹੋਇਆ, ਇਟਲੀ ਅਮਰੀਕਾ ਦੇ ਵਿੱਚ ਕੀ ਹਾਲ ਹੋਇਆ। ਹੁਣ ਇੱਕ ਗੱਲ ਮੈਨੂੰ ਹੋਰ ਕਰ ਲੈਂਦਾ, ਜਿਹੜਾ ਆਮ ਆਦਮੀ ਪਾਰਟੀ ਵਾਲਿਆਂ ਨੇ ਗੱਲ ਕਹੀ ਸੀ, ਇਹਨਾਂ ਨੇ ਕੋਰਟ ਦੇ ਵਿੱਚ ਮੰਨਿਆ ਕਿ ਇਹਨਾਂ ਨੂੰ 8 ਪਲਾਟ ਸੈਕਸ਼ਨ ਕਰਕੇ ਦਿੱਤੇ ਕੇਂਦਰ ਸਰਕਾਰ ਨੇ ਜਨਵਰੀ ਦੇ ਵਿੱਚ, ਔਰ ਰਾਸ਼ੀ ਵੀ ਇਹਨਾਂ ਨੂੰ ਜਾਰੀ ਕੀਤੀ। ਲੇਕਿਨ ਅੱਜ ਕੀ ਕਰ ਰਹੇ ਨੇ ਇਹ, ਅੱਜ ਅਖਬਾਰਾਂ 'ਚ ਇਸ਼ਤਿਹਾਰ ਦੇ ਰਹੇ ਨੇ ਕਿ ਸਾਨੂੰ ਟੈਂਕਰ ਚਾਹੀਦੇ ਆ, ਸਾਡੇ ਕੋਲੇ ਗੈਸ ਲਿਆਉਣ ਵਾਸਤੇ ਟੈਂਕਰ ਨਹੀਂ ਹੈ, ਠੀਕ ਹੈ ਜਿਹੜੇ ਇਹ ਗੱਲ ਕਹਿ ਰਹੇ ਨੇ, ਇਹ ਬਿਲਕੁਲ ਆਰਟੀਆਈ। ਦੂਜੀ ਗੱਲ, ਜਿਹੜਾ ਇਹਨਾਂ ਨੂੰ ਪੈਸਾ ਦਿੱਤਾ ਗਿਆ, ਕੇਪੀ ਜੀ ਮੇਰੇ ਕੋਲੇ ਆਰਟੀਆਈ ਦੀ ਕਾਪੀ ਪਈ ਹੈ, ਆਹ ਤੁਸੀਂ ਜੇ ਦਿਖਾ ਸਕਦੇ ਹੋ, ਇਹਨਾਂ ਨੇ ਕੇਵਲ ਪ੍ਰਚਾਰ ਦੇ ਲਈ 2021 ਦੇ ਵਿੱਚ 92.48 ਕਰੋੜ ਰੁਪਇਆ, ਕੱਲਾ ਕੇਜਰੀਵਾਲ ਸਾਹਿਬ ਜਿਹੜੇ ਅੱਜ ਵੀ ਟੀਵੀ ਤੇ ਆ ਕੇ ਕਹਿੰਦੇ ਆ ਕਿ ਅਸੀਂ ਕਰੋਨੇ ਨੂੰ ਮਾਤ ਦੇ ਦਿਆਂਗੇ ਜੀ, ਸਾਡੇ ਕੋਲੇ ਕੋਈ ਹਸਪਤਾਲਾਂ ਦੀ ਘਾਟ ਨਹੀਂ, ਸਾਡੇ ਕੋਲੇ ਗੈਸ ਦੀ ਘਾਟ ਨਹੀਂ, ਸਾਡੇ ਕੋਲੇ ਬੈੱਡਾਂ ਦੀ ਘਾਟ ਨਹੀਂ, ਠੀਕ ਹੈ। ਮੈਂ ਹੱਥ ਬੰਨ ਕੇ ਬੇਨਤੀ ਕਰਦਾ ਕਿ ਜਿਹੜਾ ਇਹ ਜਾਨ ਹੈ ਤਾਂ ਜਹਾਨ ਹੈ, ਸਾਨੂੰ ਰਾਜਨੀਤੀ ਨਹੀਂ ਕਰਨੀ ਚਾਹੀਦੀ, ਸਾਨੂੰ ਅੱਗੇ ਆ ਕੇ ਇਹਦੇ ਵਿੱਚ ਵੱਧ ਤੋਂ ਵੱਧ ਸਹਿਯੋਗ ਕਰਨਾ ਚਾਹੀਦਾ, ਠੀਕ ਹੈ ਸੋਢੀ ਸਾਹਿਬ? ਤੁਸੀਂ ਰਾਜਨੀਤੀ ਕਰ ਵੀ ਜਾਂਦੇ ਹੋ, ਉਦੋਂ ਬਾਅਦ ਕਿਹਨੂੰ ਨਹੀਂ ਕਰਨੀ ਚਾਹੀਦੀ? ਹਾਂ ਡਾਕਟਰ ਪੀਮੰਦਰ, ਤੁਹਾਡੇ ਤੇ ਸਵਾਲ ਹੈ, ਬੋਲੋ ਬੋਲੋ। ਬਿਲਕੁਲ ਕੇਪੀ ਜੀ, ਮੈਂ ਜ਼ਰੂਰ ਜਵਾਬ ਦੇਣਾ ਚਾਹੁੰਦਾ। ਪਹਿਲੀ ਗੱਲ ਤਾਂ ਇਹ ਹੈ ਕਿ ਮੈਂ ਸੋਢੀ ਸਾਹਿਬ ਜੀ ਇਹ ਪੁੱਛਣਾ ਚਾਹੁੰਦਾ ਕਿ ਜਿਹੜੇ ਤੁਸੀਂ ਕਹਿ ਰਹੇ ਹੋ ਕਿ ਪੈਸੇ ਦਿੱਤੇ, ਉਹ ਕਿਹੜੇ ਕਿੱਧਰ ਗਏ, ਕਿੱਧਰ ਗਏ? ਸਾਨੂੰ ਤਾਂ ਅੱਜ ਤੱਕ ਉਹ ਪੈਸੇ ਮਿਲੇ ਨਹੀਂ ਹੈਗੇ, ਔਰ ਜਿਹੜੇ ਤੁਸੀਂ ਕਹਿ ਰਹੇ ਹੋ ਜੀ ਤੁਸੀਂ ਆਕਸੀਜਨ ਦੇ ਵਿੱਚ ਮੰਨੇ ਆ, ਕੋਈ ਪੈਸਾ ਨਹੀਂ ਬੋਰਡ ਦੇ ਵਿੱਚ ਮੰਨਿਆ ਸੀ, ਇੱਕ ਪਲਾਟ ਲਾਇਆ, 7 ਲਾਏ ਨਹੀਂ, ਠੀਕ ਕਾਗਜ਼ਾਂ ਦੇ ਵਿੱਚ ਆਕਸੀਜਨ ਭੇਜੀ ਜਾ ਰਹੀ ਹੈ, ਕਾਗਜ਼ਾਂ ਦੇ ਵਿੱਚ ਟਰੱਕ ਭੇਜੇ ਜਾ ਰਹੇ ਨੇ, ਕਾਗਜ਼ੀ ਕਾਰਵਾਈ ਬਹੁਤ ਹੋ ਰਹੀ ਹੈ। ਜਦੋਂ ਪ੍ਰੈਕਟੀਕਲੀ ਗੱਲਾਂ ਆਉਂਦੇ ਆ, ਇਹ ਕੇਜਰੀਵਾਲ ਜਦੋਂ ਲਾਈਵ ਹੁੰਦੇ ਆ ਉੱਥੇ, ਉਦੋਂ ਤੁਸੀਂ ਕਹਿੰਦੇ ਵੀ ਕਿਉਂ ਲਾਈਵ ਹੁੰਦੇ ਆ, ਔਰ ਫਿਰ ਤੁਸੀਂ ਸਾਡੇ ਤੇ ਸਵਾਲ ਚੁੱਕਦੇ ਹੋ ਜਦੋਂ ਉੱਥੇ ਸਾਰਾ ਕੁਝ ਪਤਾ ਲੱਗ ਗਿਆ ਕਿ ਮੀਟਿੰਗ ਦੇ ਵਿੱਚ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ, ਲੋਕਾਂ ਨੂੰ ਪਤਾ ਲੱਗ ਗਿਆ ਸਾਰਾ ਮੀਟਿੰਗ ਦਾ ਸਾਰਾ ਡਰਾਮਾ। ਡਾਕਟਰ ਭੀਮਿੰਦਰ ਜੀ, ਡਾਕਟਰ ਭੀਮਿੰਦਰ, ਤੁਸੀਂ ਕਹਿ ਰਹੇ ਹੋ ਕਿ ਲਾਈਵ ਹੋਣ ਤੇ ਸਵਾਲ ਚੁੱਕੇ ਸੀ, ਮੈਂ ਸਰ ਤੁਹਾਡੇ ਵਿਵੇਕ ਤੇ ਇਹ ਛੱਡ ਦਿੰਦਾ, ਫਿਰ ਮਾਫੀ ਕਿਉਂ ਮੰਗ ਲਈ ਸਰ? ਕਹਿੰਦੇ ਨਾ ਵੀ ਲਾਈਵ ਕੀਤਾ ਤੇ ਫਿਰ ਕੀ ਹੋ ਗਿਆ, ਐਂ ਕਿਉਂ ਨਹੀਂ ਕਿਹਾ ਫਿਰ? ਅਸੀਂ ਮਾਫੀ ਤਾਂ ਮੰਗੀ ਆ ਕਿ ਉਹਨਾਂ ਨੂੰ ਜੇ ਲੱਗਦਾ ਕਿ ਇਹਦੇ ਚ ਕੋਈ ਅਨੈਤਿਕ ਗੱਲ ਹੋ ਗਈ, ਹਾਲਾਂਕਿ ਅਨੈਤਿਕ ਗੱਲ ਕੋਈ ਨਹੀਂ ਸੀ, ਕੇਜਰੀਵਾਲ ਜੀ ਦੀ ਵਡੱਪਣ ਸੀਗਾ ਹੋਇਓ ਕਿ ਭਾਈ ਅਸੀਂ ਜੇ ਤੁਹਾਨੂੰ ਕੋਈ ਗਲਤ ਗੱਲ ਲੱਗੀ ਹੈ ਤਾਂ ਮਾਫੀ ਮੰਗ ਲਈ, ਇਹ ਚ ਕੋਈ ਵੱਡੇ ਕੋਈ ਗਲਤ ਗੱਲ ਥੋੜੀ ਹੋ ਗਈ ਕੇਪੀ ਜੀ? ਕੇਪੀ ਜੀ, ਹਾਂਜੀ ਕੇਪੀ ਜੀ, ਬੋਲੋ ਬੋਲੋ, ਮੈਨੂੰ ਇੱਕ ਮਿੰਟ ਦਿਓ, ਬੋਲੋ। ਮੈਂ ਜਿਹੜੀ ਵੀ ਗੱਲ ਕਰੂੰਗਾ ਮੈਂ ਔਨ ਰਿਕਾਰਡ ਕਰੂੰਗਾ, ਮੇਰੇ ਕੋਲੇ ਆਰਟੀਆਈ ਦੀਆਂ ਕਾਪੀਆਂ ਪਈਆਂ, ਇਹਨਾਂ ਨੇ 8 ਪਲਾਂਟਾਂ ਦੀ ਮਨਜ਼ੂਰੀ ਦਿੱਤੀ ਕੇਂਦਰ ਨੇ 5 ਜਨਵਰੀ, ਠੀਕ ਹੈ ਸਰ, ਠੀਕ ਹੈ ਸਰ, ਆਪਾਂ ਉੱਥੇ ਖੜੇ ਆ ਸਰ, ਇਹ ਹੋ ਗਿਆ ਇਸ਼ੂ ਨਾ, ਹੋ ਗਿਆ, ਮੇਰੇ ਕੋਲ ਪਿਆ ਹੈ ਸਰ ਸਾਰਾ ਕੁਝ, ਮੇਰੇ ਕੋਲ ਪਿਆ ਹੈ ਤੇ ਅੱਜ ਅਖਬਾਰਾਂ 'ਚ ਇਹ ਟੈਂਕਰ ਮੰਗ ਰਹੇ ਆ, ਠੀਕ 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 ਹੈ, ਪੈਸੇ ਇਹਨਾਂ ਨੇ ਇਸ਼ਤਿਹਾਰਾਂ ਤੇ ਖਰਚ ਕੀਤੇ, ਉਹਨਾਂ ਦੇ ਟੈਂਕਰ ਲੈ ਕੇ ਆਉਂਦੇ ਸਰ, ਉਹ ਤਾਂ ਮੰਗਣਗੇ ਨਾ, ਦਿੱਲੀ ਦੇ ਹਾਲਾਤ ਪਤਾ ਦਿਆਲ ਸੋਢੀ ਤੁਹਾਨੂੰ, ਉਹ ਤਾਂ ਮੰਗਣਗੇ ਨਾ ਸਰ, ਸਰ ਲੋਕਾਂ ਦੇ ਸੁਣ ਲਓ ਨਾ, ਕਰ ਲਓ ਤੁਸੀਂ ਸਿਆਸਤ ਜਿਹੜੀ ਕਰਨੀ ਹੈ ਸਰ। ਕੇਪੀ ਜੀ ਇੱਕ ਮਿੰਟ,
महामारी दौरान किहड़े सिस्टम ते देश दी न्याय प्रणाली ने सवाल चुके ने हरदीप सिंह किंगरा सर करोना ते कोर्ट नूं इंटरवीन करना पै रहा है तो लगता है कि चीज़ां दुरुस्त हो जाएगियां खामियां ठीक हो जाएगियां हरदीप सिंह किंगरा केपी मार्च 2020 दे विच मैं दो पेज का एक आर्टिकल लिखा सी जिहड़ा मैं भारत दे विच जिहनूं तुसीं हुण सिस्टम कहण लग गए क्योंकि हुक्म आ गया कि तुसीं सरकार मैं नहीं कह रहा सर मैं नहीं कह रहा हरदीप सिंह किंगरा मैं पहले ही गल कही है सर मैं पहले ही गल कही है तुसीं ध्यान नाल सुणिया नहीं मैनूं लगदा मैं सुन दसदा तुहानूं इह सरकार नूं सिस्टम इस करके घुआया जा रहा है कि आम आदमी जिहड़ा अनपढ़ विचारा गरीब है वह समझ ना सके भी सरकार जिम्मेवार है या सिस्टम जिम्मेवार है ये वास्ते सरकार जिम्मेवार है जदों मैं मार्च 2020 दे विच आर्टिकल लिखा सी तीन पेज का उहदे विच मैं अखीरले पहरे च सरकार नूं चेतावनी दित्ती सी कि इह ऐ नहीं कि लोग करोना नाल मरनगे लोग मरनगे क्योंकि उहनां नूं मैडिकल सुविधा नहीं मिलेगी तुहाडे हस्पतालां नूं अग लाउणगे लोग उदों हले ठहर जाओ ਇਹ ਕੋਈ ਘਟਨਾ ਨਹੀਂ ਇੱਥੇ ਦੇਖੋ ਜਿਹਦਾ ਜਦੋਂ ਤੁਸੀਂ ਕਿਤੇ ਮੰਤਰੀ ਦੇ ਲਾਤਾ ਵੈਂਟੀਲੇਟਰ ਤੇ ਇੱਕ ਗਰੀਬ ਆਦਮੀ ਦਾ ਨਾਂ ਲਾਇਆ ਲੋਕੀ ਪੱਟ ਦੇਣਗੇ ਮੰਤਰੀ ਦਾ ਵੈਂਟੀਲੇਟਰ ਜਾ ਕੇ ਇਹ ਦਿਨ ਦੂਰ ਨਹੀਂ ਹੈ ਇਸ ਕਰਕੇ ਮੈਂ ਉਹਦੇ 'ਚ ਲਿਖਿਆ ਸੀਗਾ ਕਿ ਲੋਕ ਮਰਨਗੇ ਮੈਡੀਕਲ ਸਹੂਲਤਾਂ ਨਾ ਮਿਲਣ ਕਰਕੇ ਤਿਆਰ ਕਰੋ ਮੈਡੀਕਲ ਸਹੂਲਤਾਂ ਤੁਹਾਨੂੰ ਸਾਲ ਦਾ ਟਾਈਮ ਮਿਲਿਆ ਪਰ ਅਸੀਂ ਤਾਂ ਸਰਕਾਰਾਂ ਤੋੜਨ ਲੱਗ ਗਏ ਸਰ ਹੁਣ ਦਰੁਸਤ ਹੋਊਗਾ ਕਿ ਨਹੀਂ ਹੁਣ ਦਰੁਸਤ ਹੋਊਗਾ ਸਿਸਟਮ ਕਿ ਨਹੀਂ ਮੈਂ ਤੁਹਾਨੂੰ ਦੱਸਦਾ ਦੇਖੋ ਕੇਪੀ ਹੁਣ ਤਾਂ ਨਾ ਇੱਕ ਜਦੋਂ ਤੁਸੀਂ ਕਿਤੇ ਚੀਜ਼ ਨੂੰ ਫੜਦੇ ਹੋ ਨਾ ਰੱਸਾਕਸ਼ੀ ਦੀ ਖੇਡ ਵੇਖੀ ਹੈ ਕਦੇ ਰੱਸਾਕਸ਼ੀ ਦੀ ਖੇਡ ਦੇ ਵਿੱਚ ਇੱਕ ਸਟੇਜ ਆਉਂਦੀ ਹੈ ਜਿੱਥੇ ਇੱਕ ਟੀਮ ਜਿਹੜੀ ਆ ਉਹ ਭਾਵੇਂ ਉਹਦੇ ਪੈਰ ਅੜਦੇ ਹੁੰਦੇ ਆ ਪਰ ਰੱਸਾ ਢਿੱਲਾ ਛੱਡ ਦਿੰਦੀ ਹੈ ਹੁਣ ਕਰੋਨਾ ਕਿਸੇ ਦੇ ਕਿਹਾ ਨਹੀਂ ਰੁਕਣਾ ਨਾ ਕੋਰਟ ਦੇ ਕਿਹਾ ਰੁਕਣਾ ਮਾਨਯੋਗ ਦੇ ਨਾ ਕਿਸੇ ਸਿਸਟਮ ਜਾਂ ਸਰਕਾਰ ਦੇ ਕਹਿਣ ਤੇ ਰੁਕਣਾ ਹੈ ਨਾ ਕਿਸੇ ਡਾਕਟਰ ਦੇ ਕਹਿਣ ਤੇ ਰੁਕਣਾ ਹੈ ਇਹ ਕਿਓਟਿਕ ਸਿਚੁਏਸ਼ਨ ਹੋਏਗੀ ਦੇਸ਼ ਦੇ ਵਿੱਚ ਠੀਕ ਹੈ ਇਹਨੂੰ ਹੈਂਡਲ ਕਰਨ ਦੀ ਕੋਸ਼ਿਸ਼ ਕਰੋ ਇਹ ਕੋਸ਼ਿਸ਼ ਹੋਏਗੀ ਕਿਓਟਿਕ ਠੀਕ ਹੈ ਡਾਕਟਰ ਗਰਗ ਹੋਰ ਦੱਸਦਾ ਇੱਕ ਗੱਲ ਆ ਜਿਹੜੀ ਕੇਜਰੀ ਸਾਹਿਬ ਇੱਕ ਮਿੰਟ ਜਿਹੜੀ ਕੇਜਰੀ ਸਾਹਿਬ ਵਾਲੀ ਦੀ ਗੱਲ ਕਰਦੇ ਆ ਇਹਨਾਂ ਨੂੰ ਪੈਸੇ ਵੀ ਦੇ ਦਿੱਤੇ ਗਏ ਸੀ ਤੇ ਸੈਂਕਸ਼ਨ ਵੀ ਦੇ ਦਿੱਤੀ ਗਈ ਸੀ ਤਿੰਨ ਜਿਹੜੇ ਆ ਉਹ ਸਫਦਰਜੰਗ ਹਸਪੀਟਲ ਏਮਸ ਤੇ ਰਾਮ ਮਨੋਹਰ ਲੋਹੀਆ ਚ ਲੱਗਣੇ ਸੀ ਉੱਥੇ ਕੇਂਦਰ ਸਰਕਾਰ ਨੇ ਜ਼ਮੀਨ ਨਹੀਂ ਦਿੱਤੀ ਇਹਨਾਂ ਨੂੰ ਤੇ ਪੰਜ ਲੱਗਣੇ ਸੀ ਇਹਨਾਂ ਦੇ ਆਪਦੇ ਹਸਪਤਾਲਾਂ ਜਿਹੜੇ ਕੇਂਦਰ ਜਿਹੜੇ ਦਿੱਲੀ ਸਰਕਾਰ ਦੇ ਆ ਇਹਨਾਂ ਨੇ ਨਹੀਂ ਲਾਏ ਕਿਉਂਕਿ ਜਦੋਂ ਤਾਂ ਆ ਗਿਆ ਠੀਕ ਹੈ ਠੀਕ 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 ਹੈ ਸਰ ਕਿੰਗਰਾ ਸਾਹਿਬ ਠੀਕ ਹੈ ਸਰ ਠੀਕ ਹੈ ਠੀਕ ਇੱਕ ਮਿੰਟ ਟੀਮ ਇੰਦਰ ਜੀ ਪਲੀਜ਼ ਜਿਹੜੇ ਅੰਮ੍ਰਿਤਸਰ ਦੇ ਪਟਿਆਲੇ 'ਚ ਬੰਦੇ ਮਰ ਰਹੇ ਨੇ ਉਹਦੀ ਕਿਹਦੇ ਉਹਦੀ ਜ਼ਿੰਮੇਵਾਰੀ ਉਹ ਪੰਜਾਬ ਜ਼ਿੰਮੇਵਾਰੀ ਲਓ ਠੀਕ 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 ਹੈ ਇੱਕ ਮਿੰਟ ਕਿੰਗਰਾ ਸਾਹਿਬ ਪਲੀਜ਼ ਉਹ ਵੀ ਮੰਨੋ ਨਾ ਰੁਕ ਜਾਓ ਡਾਟਾ ਪਹਿਲਾਂ ਕਰ ਇੱਕ ਮਿੰਟ ਪਲੀਜ਼ ਸਰਦੀਪ ਸਿੰਘ ਕਿੰਗਰਾ ਸਾਹਿਬ ਰੁਕ ਜਾਓ ਨਾ ਸਰ ਹੋਰ ਰੁਕ ਜਾਓ ਇਦਾਂ ਨਾ ਕਰਿਆ ਕਰੋ ਡਾਟਾ ਪਹਿਲਾਂ ਕਰ ਡਾਕਟਰ ਤੂੰ ਵੀ ਮੰਨ ਠੀਕ ਇਹ ਹੋਰ ਕਿਓਟਿਕ ਸਿਚੁਏਸ਼ਨ ਹੋਣੀ ਆ ਠੀਕ ਹੈ ਹਰਦੀਪ ਸਿੰਘ ਕਿੰਗਰਾ ਠੀਕ ਹੈ ਸਰ ਠੀਕ ਹੈ ਡਾਟਾ ਪਹਿਲਾਂ ਕਰ ਗੱਤੀਆਂ ਮੰਨੋ ਮਰਨਗੇ ਲੋਕ ਠੀਕ ਹੈ ਸਰ ਠੀਕ ਔਰ ਤੁਹਾਨੂੰ ਭਜਾਉਣਗੇ ਲੋਕ ਗਲੀਆਂ 'ਚ ਯਾਦ ਰੱਖਿਓ ਠੀਕ ਡਾਟਾ ਪਹਿਲਾਂ ਕਰ ਸਰ ਲੋਕ ਸਵਾਲ ਕਰਦੇ ਪਏ ਸਰ ਲੋਕਾਂ ਦਾ ਸਵਾਲ ਹੈ ਉਹ ਕਹਿੰਦੇ ਵੀ ਜੇ ਅਸੀਂ ਮਾਸਕ ਨਹੀਂ ਪਾਉਂਦੇ ਜਾਂ ਸੋਸ਼ਲ ਡਿਸਟੈਂਸਿੰਗ ਦੀ ਪਾਲਣਾ ਨਹੀਂ ਕਰਦੇ ਸਾਡੇ 'ਤੇ ਵੱਡੇ ਵੱਡੇ ਜੁਰਮਾਨੇ ਕੀਤੇ ਜਾ ਰਹੇ ਆ ਤੁਹਾਨੂੰ ਪਹਿਲਾਂ ਪਤਾ ਕਿ ਪੁਲਿਸਿੰਗ ਵੀ ਬਹੁਤ ਹੋਈ ਹੈ ਇਸ ਪੂਰੇ ਮਾਮਲੇ 'ਤੇ ਹੁਣ ਉਨੀ ਸਖਤ ਪੁਲਿਸਿੰਗ ਨਹੀਂ ਹੈਗੀ ਪਰ ਹਜੇ ਵੀ ਹੈਗੀ ਹੈ ਡਾਟਾ ਗਰਗ ਸਰ ਉਹ ਸਵਾਲ ਕਰਦੇ ਪਏ ਜਿੱਥੇ ਆਕਸੀਜਨ ਨਹੀਂ ਮਿਲੀ ਜਿੱਥੇ ਸਾਨੂੰ ਦਵਾਈ ਨਹੀਂ ਮਿਲੀ ਰੈਮਡੀਸਿਵਰ ਨਹੀਂ ਮਿਲਿਆ ਸਰ ਉੱਥੇ ਉਹਨਾਂ 'ਤੇ ਜੁਰਮਾਨਾ ਕਿਹੜਾ ਕੀਤਾ ਜਾਵੇ ਸਰ ਦਿੱਲੀ ਦੇ ਦੋ ਹਸਪਤਾਲਾਂ ਦੇ ਵਿੱਚ ਇੰਨੀਆਂ ਮੌਤਾਂ ਹੋ ਗਈਆਂ ਆਕਸੀਜਨ ਦੀ ਕਮੀ ਕਰਕੇ ਅੰਮ੍ਰਿਤਸਰ ਦੇ ਵਿੱਚ ਹੋ ਗਈਆਂ ਸਰ ਬਹੁਤ ਬਹੁਤ ਅੰਕੜੇ ਆ ਸਰ ਮੈਂ ਡਾਟਾ ਗਰਗ ਕਿੱਥੋਂ ਲਿਆਵਾਂ ਸਰ ਮੈਨੂੰ ਸਮਝ ਨਹੀਂ ਆ ਰਹੀ ਆਕਸੀਜਨ ਦੀ ਘਾਟ ਕਰਕੇ ਕਿੰਨੀਆਂ ਮੌਤਾਂ ਹੋਈਆਂ ਡਾਟਾ ਗਰਗ ਦੇਖੋ ਗੱਲ ਇਹ ਹੈ ਕੇਪੀ ਸਿੰਘ ਜੀ ਜਿਹੜਾ ਲੋਕ ਇਹ ਕਹਿ ਰਹੇ ਨੇ ਮੈਂ ਕਹਾਂਗਾ ਇੱਕ ਚੰਗਾ ਪੱਖ ਇਹ ਹੈ ਚਾਹੇ ਕ੍ਰਾਈਸਿਸ 'ਚ ਹੀ ਆਇਆ ਸੰਕਟ 'ਚ ਹੀ ਕਿ ਉਹਨਾਂ ਨੇ ਇਹ ਕਹਿਣਾ ਤਾਂ ਸ਼ੁਰੂ ਕਰਿਆ ਵੀ ਜੇ ਤੁਸੀਂ ਆਪਦਾ ਜਿਹੜਾ ਹੈਗਾ ਫਰਜ਼ ਨਹੀਂ ਨਿਭਾਉਂਦੇ ਤਾਂ ਤੁਹਾਨੂੰ ਸਜ਼ਾ ਤਾਂ ਮਿਲਣੀ ਚਾਹੀਦੀ ਹੈ ਅੱਗੇ ਤਾਂ ਕੋਈ ਨਹੀਂ ਕਹਿੰਦਾ ਸੀ ਲੋਕਾਂ ਨੇ ਕਹਿਣਾ ਸ਼ੁਰੂ ਕਰਿਆ ਨਾ ਵੀ ਤੁਸੀਂ ਸਾਨੂੰ ਮਾਸਕ ਕਰਕੇ ਸਾਨੂੰ ਤਾਂ ਸਜ਼ਾ ਦੇਈ ਜਾਂਦੇ ਹੋ ਤੁਹਾਡੇ ਕੋਲ ਆਕਸੀਜਨ ਨਹੀਂ ਫਿਰ ਤੁਸੀਂ ਕੀ ਕਰ ਜਾਓ ਇਹ ਬੋਲਣਾ ਜ਼ਰੂਰੀ ਸੀ ਕਿਉਂਕਿ ਸਾਡਾ ਜਿਹੜਾ ਸਿਆਸਤਦਾਨ ਹੈ ਮਾਫ਼ ਕਰਨਾ ਚਾਹੀਦੇ ਸਿਆਸਤਦਾਨ ਬੈਠੇ ਨੇ ਸਾਡਾ ਸਿਆਸਤਦਾਨ ਬਿਲਕੁਲ ਇਸ ਗੱਲ 'ਤੇ ਰਹਿ ਗਿਆ ਵੀ ਮੈਂ ਲੈਣਾ ਕੀ ਹੈ ਲੋਕਾਂ ਤੋਂ ਇਹ ਜਿਹੜੀ ਮਰਜ਼ੀ ਪਾਰਟੀ ਹੋਵੇ ਜਿਹਦੇ ਨਾਲ ਮਰਜ਼ੀ ਇਹ ਸਿਰਫ ਵੋਟਾਂ ਵੱਟਾਂ ਦਾ ਹਿਸਾਬ ਕਿਤਾਬ ਕਰਦੇ ਨੇ ਕਿੰਨੀਆਂ ਆਬਜ਼ਰਵੇਸ਼ਨਸ ਹੋਈਆਂ ਨੇ ਕਰੋਨਾ ਦੇ ਉੱਤੇ ਜਿੱਥੇ ਕਿ ਸਾਰਿਆਂ ਨੇ ਰਲ ਕੇ ਲੜਨਾ ਸੀ ਪਹਿਲਾਂ ਤਾਂ ਮੋਦੀ ਸਾਹਿਬ ਨੇ ਫੈਸਲਾ ਕਰ ਲਿਆ ਵੀ ਇਹਦਾ ਤਾਂ ਸਿਰੇ ਹੀ ਅਸੀਂ ਲੈਣਾ ਕਹਿੰਦੇ 18 ਦਿਨ 'ਚ ਅਸੀਂ ਜੰਗ ਜਿੱਤ ਲਈ ਸੀ ਮਹਾਂਭਾਰਤ ਦੀ ਕਿਉਂਕਿ ਉਹ ਤਾਂ ਪੁਰਾਣੇ ਹੀ ਇਤਿਹਾਸ ਦੱਸ ਸਕਦੇ ਨਾ ਨਵਾਂ ਤਾਂ ਫਿਰ ਉਹਨਾਂ ਨੂੰ ਨਹੀਂ ਸ਼ਾਇਦ ਨਹੀਂ ਦੱਸਣਾ ਚਾਹੁੰਦੇ ਕਿ ਹੁਣ 21 ਦਿਨ 'ਚ ਜਿੱਤ ਲੈਣੀ ਹੈ ਜੇ 21 ਦਿਨ 'ਚ ਨਾ ਜਿੱਤੀ ਗਈ ਤਾਂ 21 ਸਾਲ ਪਿੱਛੇ ਜਾ ਪੈਣਾ ਹੁਣ ਜਿੱਤੀ ਤਾਂ ਗਈ ਨਹੀਂ
पर ये तो कह देन भी असी 21 साल पिछे जावे फिर लोग आवंगे नहीं जिहड़ा तुसीं कहिंदे हो उह कहिणगे जी साडे प्रधानमंत्री जी कहिंदे ने वी असी 21 साल पिछे हो गए। दूजी गल यह है जैसा राजा तैसी प्रजा जे तुसीं किसी नूं तां हुक्म करी जाओ आप उह कम करो ना है जी होरां नूं मतां देई जाओ आप सहुरे जावे ना ते दूजिआं नूं मतां देवे उह कोई सुणदा नहीं है चाहे पावर च भी होण जद एडी एडिया रैलियां करते हैं बिना मास्क के रैलियां करते हैं उत्थे कोई सोशल डिस्टेंस नहीं कोई फिजिकल डिस्टेंस नहीं तो फिर लोगों को लगता है भी ये तो एवें गलती बोलते हैं। तीजी गल एक मैं होर भी कहांगा ये पोलीटिकल पार्टियां ने तो पता नहीं किन्ना प्रचार करिया जां नहीं करिया कुछ ऐसिया जथेबंदियां ने जिहड़ियां केंद्र च राज करदी पार्टी नालों व्यक्ति जुड़े हुए ने वह शरेआम पंजाब च भी वीडियो पा रहे हैं वह दिल्ली च भी पा रहे हैं दिल्ली च डाक्टरी ना होने के बजाय डाक्टरी प्रैक्टिस करते हैं वो कहते हैं सारा वैक्सीन गलत थोड़े जीन बदल देने ने ये सारा कोरोना है ही नहीं कोई मास्क ना लाओ उन्होंने ये नहीं कुछ कहें क्योंकि वो इन्हां दे बंदे ने वो क्यों हो रहा है मैं जी पहला गल कही थी असी अनसाइंटिफिक क्योंकि असी लोगों ने कहना भी एक पास ये भी अनसाइंटिफिक कहना भी कोरोना तो है ही नहीं जी ये तो एवें फैलाया होया जी ये तो डरो ही ना जी ये तो फ्लू है ये अनसाइंटिफिक है कोरोना हैगा मौत भी ज्यादा है ये तो परहेज की भी लोड़ है। दूजे पास कहो हाय डर के अंदर वड़ जाओ ये भी गलत है डर के अंदर बढ़ने की लड़ नहीं मुकाबला हो सकता है ये बचत हो सकती है कोई बहुत वड्डी मौत दर नहीं होंगी जब तुम कहोगे 1,95,000 मौत उदो तो वड्डिया लगन गिया पर तुम ये दस दें भी 27,000 मौत वैसी रोज हिंदुस्तान च हो रही है तो किनिया मौत किन्ने दिन हुई 8 दिन 7 दिन जिन्या मौत हुई 14 महीनों किन्नी मौत हो गई पंजाब 8,500 मौत हुई है तो रोज़ 700 मौत वैसी होंगी है 12 दिन जिनी हुई तुम कहदे वास्ते लोगों टंग आ अगली गल क्यों नहीं असी दसते असी जान बुझ के नहीं दसते कहता साढ़े जीन बड़े तकड़े ने यह गैर विज्ञानक साढ़े आले दुआले जिन्ने मुल्क ने यह डाटा कोई मैं नहीं बना उन्होंने बहुत ने कोई लॉकडाउन नहीं लाए कोई करफ्यू नहीं लाए अफगानिस्तान पाकिस्तान बंगलादेश श्रीलंका नेपाल भूटान म्यांमार सिंगापुर मलेशिया ताइवान इन्हां च बहुत च मतलब केस तो साढ़े घट है साढ़े जो 11,000 कुछ ने इन्हां च 4,000 कुछ बंगलादेश बंगलादेश ने लाया सर पिछले लॉकडाउन लाया बंगलादेश ने नहीं नहीं इन्हां लॉकडाउन नहीं लाया मैं ये कहना उन्होंने नहीं लाया लंबा तो इन्हें श्रीलंका ने भी लाया ये नहीं है उन्होंने बिल्कुल नहीं लाया ठीक जिदा साढ़े वांगू नहीं लाया साढ़े वांगू नहीं लाया हाँ अज तो अमरीका ने भी कहा लॉकडाउन वो कोई लॉकडाउन नहीं सी जाओ तुम आओ साढ़े होर तरह का जिन्होंने लॉकडाउन लफ्ज का भी तब का डेफिनेशन है ना सो एक तो यह है कि उन्होंने जो उत्थे मौतां घट ने तो कोई कारण होना उन्होंने भी इकोनमी तबाह नहीं करी असी जब यह कहने भी असं भारतीय बड़े तकड़े हाँ ये कहने की वजह भी भाई ये बीमारी है जे असी तकड़े चलो सानू घट नू हो जूगी ये तो बहुत ज्यादा हंकार करने की लोड़ नहीं होंगी ठीक ठीक है सर ठीक असी तकना ठीक है साड़ी इम्यूनिटी ठीक होगी दूजा असी गैर साइंटिफिक करिया कोई सबूत नहीं भी गलोए नाल ठीक हुंदा कोई सबूत नहीं भी रामदेव की बट्टी नाल ठीक हुंदा कोई सबूत नहीं भी अकाले नाल ठीक हुंदा साडे मंत्रालय ने भारत सरकार दे ने आयुष मंत्रालय ने वो उहदे विच पाता लोगों के किट दे विच आ रहा है तो लोग फिर उही सोचणगे 95% मरीज मैं इको लाइन च कहांगा असी अज इस सिचुएशन च क्यों आए हां एक तो असी आपदे हस्पतालां च उस दुरुस्त नहीं करिया असी सप्लाईज दा तैयारी नहीं करी जिहड़ी कि थोड़ी बहुत करन दी लोड़ सी बहुता पैसे दी लोड़ नहीं सी उहदे च ते तीजी गल असी की करी है कि असी लोगों को दसिया ही नहीं भी कोरोना च 95% बंदे तो यार आप ही ठीक हो जाते बिना किसी मैं PGI च दाखिल रहा सोडी साहब ने कहा तो है कि जिदे जिस तरह लगे मैं 11 दिन रहा PGI च PGI इन्होंने वालों मैनेज हस्पताल है जिते 30 बंद वास्ते एक बाथरूम है कॉमन कि जिदे च ना सैनिटाइजर है ना उ साबण है हथ धोन एडे एडे चूहे फिरते हैं तो उ कुर्सियां टुटिया हुई ने कुर्सियां टुटिया हुई PGI के ता कहना भी असं जिन्हें छोटी छोटी गल् ने हालांकि सैनिटाइजर रखने वास्ते PGI चा खर्च आता सैनिटाइजर कही गल है कुर्सियां उत्ते टुटिया ना होने कही गल है सो असी सियासत के तौर पर इदा सा अमृतसर के हस्पतालों का हाल है इदा ही पटियाले का इदा बाकियों का असी सारे सियासतदाना ने यह सोच लिया भी असी तो मैदान तक जा रहा
ਹਸਪਤਾਲਾਂ ਦਾ ਜਹਾਜ਼ ਆ ਰਿਹਾ, ਜਿਹੜੀ ਚੀਜ਼ ਕਰਨ ਵਾਲੀ ਸੀ ਉਹ ਨਹੀਂ ਕਰੀ, ਬਿਆਨਬਾਜ਼ੀ ਕਰੀ ਆ, ਉਹ ਚਾਹੇ ਆਪ ਪਾਰਟੀ ਹੈ ਚਾਹੇ ਉਹ ਆਪ ਪਾਰਟੀ ਨੇ ਵਰਗੇ ਥੋੜਾ ਜਿਹਾ ਸਾਇੰਟੀਫਿਕਲੀ ਸ਼ੁਰੂ ਕਰਿਆ ਸੀ ਦਿੱਲੀ 'ਚ, ਪਰ ਬਾਅਦ 'ਚ ਪਤਾ ਨਹੀਂ ਕਿਉਂ ਹਟ ਗਏ, ਚਾਹੇ ਉਹ ਪੰਜਾਬ ਹੈ, ਪੰਜਾਬ ਨੇ ਵੀ ਥੋੜਾ ਸ਼ੁਰੂ ਕਰਿਆ ਸੀ, ਇੱਥੇ ਦੋਨੇ ਹਵਾਈ ਅੱਡੇ ਸਭ ਤੋਂ ਪਹਿਲਾਂ ਪੰਜਾਬ ਨੇ ਚੈੱਕ ਕਰਨੇ ਸ਼ੁਰੂ ਕਰੇ ਸੀ। ਠੀਕ ਠੀਕ ਸਭ ਤੋਂ ਪਹਿਲਾਂ ਆਪ ਪਾਰਟੀ ਨੇ ਕਿਹਾ ਵੀ ਜੇ ਇੰਨੇ ਮਰੀਜ਼ ਆ ਜਾਣਗੇ ਸਾਡੇ ਕੋਲ ਇਸ ਤਰ੍ਹਾਂ ਬੈੱਡ ਤਿਆਰ ਕਰਾਂਗੇ, ਔਰ ਚੀਫ ਮਿਨਿਸਟਰ ਨੇ ਸਟੇਟਮੈਂਟ ਦਿੱਤੀ, ਆਈ ਵਾਸ ਵੈਰੀ ਹੈਪੀ ਵੀ ਯਾਰ ਚੀਫ ਮਿਨਿਸਟਰ ਨੂੰ ਪਤਾ ਕੀ ਕਰਨਾ, ਪਰ ਬਾਕੀ ਜਗ੍ਹਾ ਦੇ ਉੱਤੇ ਮੈਨੂੰ ਲੱਗਿਆ ਨਹੀਂ ਕਿ ਕੈਰਲਾ ਲੈਣ ਕਰਕੇ ਤਿੰਨ ਸਟੇਟਾਂ ਮੈਂ ਬ੍ਰੇਕ ਲੈ ਲਾਂ ਇਹਨਾਂ ਨੇ ਸਾਇੰਟੀਫਿਕਲੀ ਹੈਂਡਲ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਤਿੰਨਾਂ ਨੂੰ ਬਲੇਮ ਕਰ ਦਿੱਤਾ ਸਰਕਾਰ ਨੇ ਕੇਂਦਰ ਨੇ ਵੀ ਤਾਂ ਮਾੜੇ ਨੇ। ਠੀਕ ਹੈ, ਸੋ ਇਸ ਕਰਕੇ ਸਾਨੂੰ ਅੱਜ ਲੋੜ ਕੀ ਸੀ, ਮੈਂ ਇੱਕੋ ਲਾਈਨ ਚ ਕਹਾਂਗਾ, ਸਾਰੀਆਂ ਸਿਆਸੀ ਪਾਰਟੀਆਂ ਨੂੰ ਚਾਹੇ ਰਾਜ ਕਰਦੇ ਨੇ ਚਾਹੇ ਵਿਰੋਧੀ ਨੇ, ਸਾਰੇ ਟੈਕਨੀਕਲ ਮੈਨ ਪਾਵਰ ਨੂੰ, ਐਡਮਿਨਿਸਟ੍ਰੇਟਿਵ ਮੈਨ ਪਾਵਰ ਨੂੰ, ਅਜੇ ਵੀ ਇਕੱਠੇ ਹੋ ਕੇ ਵੀ ਆਪਾਂ ਇਸ ਗੱਲ ਦੇ ਉੱਤੇ ਯਾਰ ਸਿਆਸਤ ਨਹੀਂ ਆਈ ਜੀ, ਸਸਤੀ ਸਿਆਸਤ ਸਿਆਸਤ ਹੈ ਜੀ। ਠੀਕ ਹੈ ਸਰ, ਇਕੱਠੇ ਹੋਣ ਦੀ ਜ਼ਰੂਰਤ ਹੈ, ਠੀਕ ਹੈ ਕਰਨੀ ਆਪਾਂ ਇਹਨੂੰ ਠੀਕ। ਠੀਕ ਠੀਕ, ਇੱਕ ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆਵਾਂਗੇ। ਬੇਪਰੋਸਤ ਕੀ ਕਿਉਂ ਹੋ ਗਈ ਹੈ ਸਿਸਟਮ ਤੇ, ਉਸ ਸਿਸਟਮ ਤੇ ਜਿਸ ਸਿਸਟਮ ਨੂੰ ਇਸ ਦੇਸ਼ ਦੇ ਵੱਡੇ ਵੱਡੇ ਹੁਕਮਰਾਨ ਚਲਾ ਰਹੇ ਹੈ, ਉਸੇ ਸਿਸਟਮ ਦੀ ਗੱਲ ਹੋ ਰਹੀ ਹੈ। ਬ੍ਰੇਕ ਤੋਂ ਵਾਪਸ ਆ ਕੇ ਸਵਾਲ ਹੋਵੇਗਾ ਆਖਰੀ ਹਿੱਸੇ ਵਿੱਚ ਕਿ ਕਰੋਨਾ ਮਹਾਂਮਾਰੀ ਦੌਰਾਨ ਕਿਹੜੇ ਸਿਸਟਮ ਤੇ ਦੇਸ਼ ਦੀ ਨਿਆਂ ਪ੍ਰਣਾਲੀ ਨੇ ਸਵਾਲ ਚੁੱਕੇ ਨੇ। ਡਾਕਟਰ ਭੀਮਿੰਦਰ, ਪਹਿਲਾ ਕਮੈਂਟ ਤੁਹਾਡਾ, ਬੇਭਰੋਸਗੀ ਕਿਉਂ ਹੋ ਗਈ ਹੈ ਸਰ ਇਸ ਪੂਰੇ ਢਾਂਚੇ ਤੇ, ਆ ਵਿਸ਼ਵਾਸੀ ਕਿਉਂ ਹੋ ਗਈ ਹੈ ਲੋਕਾਂ ਦੀ, ਵਿਸ਼ਵਾਸ ਕਿਉਂ ਨਹੀਂ ਕਰ ਪਾ ਰਹੇ ਲੋਕ? ਡਾਕਟਰ ਭੀਮਿੰਦਰ ਕੇਪੀ ਸਿੰਘ ਜੀ, ਮੇਰੇ ਤੋਂ ਪਹਿਲਾਂ ਡਾਕਟਰ ਪਿਆਰੇ ਲਾਲ ਜੀ ਨੇ ਬਿਲਕੁਲ ਸਹੀ ਦੱਸਿਆ ਕਿ ਜਿਹੜੀ ਇੱਕ ਜਾਂ ਦੋ ਜਾਂ ਤਿੰਨ ਜਿਹੜੀਆਂ ਸਰਕਾਰਾਂ ਨੇ ਇਸ ਵੇਲੇ ਹਿੰਦੁਸਤਾਨ ਦੇ ਵਿੱਚ ਬਹੁਤ ਵਧੀਆ ਕੰਮ ਕੀਤਾ ਉਹਨਾਂ ਦੇ ਹੈਲਥ ਦੇ ਵਿੱਚ, ਔਰ ਇਹ ਜਾਣ ਬੁੱਝ ਕੇ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਮੋਦੀ ਸਾਹਿਬ ਨੇ ਔਰ ਬੀਜੇਪੀ ਸਰਕਾਰ ਨੇ ਇਹ ਕੋਸ਼ਿਸ਼ ਕੀਤੀ ਹੈ ਕਿ ਇਹਨਾਂ ਨੂੰ ਲੋਕਾਂ ਦੇ ਸਾਹਮਣੇ ਜਾਣ ਬੁੱਝ ਕੇ ਇਹਨਾਂ ਨੂੰ ਇਹ ਦੱਸੋ ਕਿ ਇਹ ਹੈਲਥ ਦੇ ਉੱਤੇ ਕੁਝ ਨਹੀਂ ਕਰ ਰਹੇ। ਮੈਂ ਇਹ ਕਹਿਣਾ ਚਾਹੁੰਦਾ ਕਿ ਹੈਲਥ ਦੇ ਉੱਤੇ ਚਾਹੇ ਪੂਰੇ ਹਿੰਦੁਸਤਾਨ ਦੇ ਤੁਸੀਂ ਡਾਟਾ ਕੱਢ ਲਓ, ਜਿੰਨਾ ਪੈਸਾ ਖਰਚ ਕੀਤਾ ਗਿਆ, ਚਾਹੇ ਉਹ ਹੈਲਥ ਚਾਹੇ ਉਹ ਹਸਪੀਟਲ ਬਣਾਏ ਹੋਣ, ਚਾਹੇ ਡਾਕਟਰਾਂ ਦੀ ਗੱਲ ਹੋਵੇ, ਤੁਸੀਂ ਪਿਛਲਾ ਰਿਕਾਰਡ ਕੱਢ ਕੇ ਦੇਖ ਲਓ, ਸਭ ਤੋਂ ਵਧੀਆ ਕੰਮ ਹੁਣ ਤੱਕ ਦਾ ਕੇਜਰੀਵਾਲ ਸਰਕਾਰ ਨੇ ਕੀਤਾ ਕੇਪੀ ਜੀ। ਠੀਕ ਹੈ, ਹਰਜੀਤ ਸਿੰਘ ਇੰਗਰਾ ਸਰ, ਮੈਂ ਸਿਸਟਮ ਤੇ ਬੇਭਰੋਸਗੀ ਦੀ ਗੱਲ ਕਰਦਾ ਪਿਆ ਸੀ, ਉਹ ਸਿਸਟਮ ਨੂੰ ਜਿਹੜੇ ਹਾਕਮਾਂ ਜ਼ਰੀਏ ਚਲਾਏ ਜਾਂਦੇ ਆ ਤੇ ਉਹ ਸਿਸਟਮ ਦੇ ਵਿਚਾਲੇ ਬੇਭਰੋਸਗੀ ਲੋਕਾਂ ਦੇ ਵਿੱਚ ਆ। ਹਰਜੀਤ ਸਿੰਘ ਇੰਗਰਾ, ਇਹਨੂੰ ਦੂਰ ਕਿਵੇਂ ਕੀਤਾ ਜਾ ਸਕਦਾ? ਕੇਪੀ ਇਹ ਲੋਕ ਰਾਜ ਹੈ, ਇੱਥੇ ਸਰਕਾਰਾਂ ਨੂੰ ਲੋਕ ਚੁਣਦੇ ਆ, ਜੇ ਲੋਕਾਂ ਨੂੰ ਸਰਕਾਰਾਂ ਤੇ ਬੇਵਿਸ਼ਵਾਸੀ ਹੋਏਗੀ ਘਟੀਆ ਸਰਕਾਰਾਂ ਦੇ ਉੱਤੇ ਤਾਂ ਲੋਕ ਇਹਨਾਂ ਨੂੰ ਬਦਲਣਗੇ। ਇਸ ਕਰਕੇ ਇਹ ਬੇਵਿਸਾਰੀ ਸ਼ਾਇਦ ਨਾ ਹੁੰਦੀ ਜੇ ਕਰੋਨਾ ਨਾ ਹੁੰਦਾ। ਹੁਣ ਲੋਕਾਂ ਨੂੰ ਪਤਾ ਲੱਗੇਗਾ ਕਿ ਸਾਡੀਆਂ ਜਿਹੜੀਆਂ ਸਰਕਾਰਾਂ ਜਿਹੜੀਆਂ ਚੁਣਦੇ ਆ ਅਸੀਂ, ਉਹ ਸਾਡੇ ਵਾਸਤੇ ਇਕੱਲੇ ਮੰਦਿਰ ਤੇ ਸਟੈਚੂ ਤੇ ਗੁਰਦੁਆਰੇ ਨਾ ਬਣਾਉਣ, ਉਹ ਸਾਡੇ ਵਾਸਤੇ ਹਸਪਤਾਲ ਵੀ ਬਣਾਉਣ, ਤੇ ਜਿਹੜੇ ਮੰਦਿਰਾਂ ਦੇ ਸਿਰ ਦੇ ਉੱਤੇ ਤੇ ਗੁਰਦੁਆਰਿਆਂ ਦੇ ਸਿਰ ਦੇ ਉੱਤੇ ਤੇ ਮਸਜਿਦਾਂ ਦੇ ਸਿਰ ਤੇ ਇਲੈਕਸ਼ਨ ਜਿੱਤੇ ਆ, ਉਹ ਲੋਕਾਂ ਨੂੰ ਸੋਚਣਾ ਪਊਗਾ ਵੀ ਇਹਨਾਂ ਨੂੂੰ ਜਿਤਾਉਣਾ ਹੈ ਕਿ ਨਹੀਂ ਜਿਤਾਉਣਾ ਅਗਲੀ ਵਾਰੀ। ਇਸ ਕਰਕੇ ਇਹ ਜਿਹੜਾ ਨਾ ਪੋਲੀਟੀਕਲੀ ਇਹ ਸ਼ਾਇਦ ਕੋਈ ਸਮਾਧਾਨ ਨਿਕਲਿਆ ਵੇ ਕਰੋਨਾ ਦੀ ਮਹਾਮਾਰੀ ਤੋਂ ਬਾਅਦ, ਅਦਰਵਾਈਜ਼ ਜਿਹੜੇ ਹਾਲਾਤ ਨੇ, ਇੱਕ ਗੱਲ ਯਾਦ ਰੱਖੋ ਕਿ ਮੈਂ ਤੁਹਾਡੇ ਟੀਵੀ ਤੇ ਕਹਿਣਾ ਚਾਹੁੰਦਾ, ਮੈਂ ਮੇਰੇ ਨਾਲ ਵੱਡੇ ਐਕਸਪਰਟ ਨੇ ਮੋਦੀ ਸਾਹਿਬ ਦੇ ਕੋਲੇ, ਹਾਲਾਤ ਇਸ ਤੋਂ ਵੱਧ ਵਿਗੜਨਗੇ, ਲੋਕ ਹਸਪਤਾਲਾਂ 'ਚ ਵੈਂਡਲਿਜ਼ਮ ਵੀ ਕਰਨਗੇ, ਲਾ ਐਂਡ ਆਰਡਰ ਪ੍ਰੋਬਲਮ ਵੀ ਆਏਗੀ ਹੋਰ 15 ਦਿਨਾਂ ਨੂੰ, ਇਹ ਸਰਕਾਰ ਤਿਆਰ ਰਹੇ ਇਹ ਹੋਊਗਾ। ਠੀਕ ਠੀਕ, ਕਿਉਂਕਿ ਜਦੋਂ ਲੋਕਾਂ ਨੂੰ ਮੜੀਆਂ ਦੇ ਵਿੱਚ ਥਾਂ ਨਾ ਮਿਲਿਆ ਸਾੜਨ ਵਾਸਤੇ, ਠੀਕ ਸ਼ੁਕਰ ਕਰੋ ਅਸੀਂ ਸਾੜਦੇ ਆ ਮੁਰਦਿਆਂ ਨੂੰ, ਜੇ ਕਬਰਾਂ 'ਚ ਘਟਣਾ ਹੁੰਦਾ ਤਾਂ ਸਾਰਾ ਹਿੰਦੁਸਤਾਨ ਪਟਣਾ ਪੈਣਾ ਹੀ ਸਾਨੂੰ। ਠੀਕ ਹੈ, ਦਿਆਲ ਸੋਢੀ ਜੀ, ਇਸ ਕਰਕੇ ਇਹ ਸੋਚਣਾ ਚਾਹੀਦਾ ਇਹਨਾਂ ਸਰਕਾਰਾਂ ਨੂੰ। ਠੀਕ ਹੈ ਦਿਆਲ ਸੋਢੀ ਜੀ, ਦਿਆਲ ਸੋਢੀ ਜੀ, ਤੁਹਾਡੇ ਤੇ ਵਾਰ-ਵਾਰ ਸਵਾਲ ਉੱਠਦਾ ਪਿਆ, ਤੁਹਾਨੂੰ ਮੁੱਦਿਆਂ ਦੀ ਸਿਆਸਤ ਕਰਨੀ ਚਾਹੀਦੀ ਸਰ, ਧਰਮ ਦੇ ਨਾਂ ਤੇ ਸਿਆਸਤ ਜਾਂ ਲੋਕਾਂ ਨੂੰ ਗੁੰਮਰਾਹ ਕਰਕੇ ਸਿਆਸਤ ਜਾਂ ਗੈਰ ਵਿਗਿਆਨਿਕ ਸੋਚ ਦੇ ਆਧਾਰ ਤੇ ਸਿਆਸਤ? ਸਰ ਉਹ ਸਿਆਸਤ ਛੱਡਣੀ ਪੈਣੀ ਹੈ ਸਰ, ਲੋਕਾਂ ਦੀ ਸਿਹਤ ਹੀ ਧਰਮ ਹੋਣੀ ਚਾਹੀਦੀ ਹੈ, ਲੋਕਾਂ ਦੀ ਸਿਹਤ ਹੀ ਇਨਸਾਨੀਅਤ ਹੋਣੀ ਚਾਹੀਦੀ ਹੈ। ਦਿਆਲ ਸੋਢੀ ਜੀ, ਹਾਂ ਦਿਆਲ ਸੋਢੀ, ਦੇਖੋ ਕੇਪੀ ਜੀ ਮੈਂ ਜਿਹੜੀ ਗੱਲ ਸਿਆਸਤ ਦੀ ਕਿੰਗਰਾ ਸਾਹਿਬ ਕਰ ਰਹੇ ਨੇ, ਮੇਰਾ ਕਹਿਣਾ ਇਹ ਹੈ ਕਿ ਦੇਖੋ ਮੈਂ ਪਹਿਲਾਂ ਵੀ ਇਹ ਗੱਲ ਕਹੀ ਹੈ ਕਿ ਜਾਨ ਹੈ ਤਾਂ ਜਹਾਨ ਹੈ, ਅਸੀਂ ਜੇ ਲੋਕ ਹੀ ਬਿਮਾਰੀ ਦੇ ਨਾਲ ਸਾਡੀ ਜਿਹੜੀ ਹੈਗੀ ਹੈ ਇੱਥੇ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਤੇ ਅਸੀਂ ਰਾਜ ਵੀ ਫਿਰ ਕਿਹਦੇ ਉੱਪਰ ਕਰਾਂਗੇ। ਲੇਕਿਨ ਮੈਂ ਇੱਕ ਗੱਲ ਇਹ ਜ਼ਰੂਰ ਕਹਿਣਾ ਕਿ ਜਿੱਥੇ ਡਾਕਟਰ ਸਾਹਿਬ ਨੇ ਬਹੁਤ ਵਧੀਆ ਗੱਲ ਕੀਤੀ ਹੈ ਕਿ ਵੀਡੀਓ ਰਾਹੀਂ ਜਾਂ ਸੋਸ਼ਲ ਮੀਡੀਆ ਉੱਪਰ ਜੇ ਕੋਈ ਸਰਕਾਰ ਨੇ ਜਿਸ ਤਰ੍ਹਾਂ ਦੇ ਕੋਈ ਪ੍ਰਬੰਧ ਕੀਤੇ ਨੇ ਉਹਦੇ ਉੱਪਰ ਵੀ ਜੇ ਕੋਈ ਰਾਜਨੀਤੀ ਹੋ ਰਹੀ ਹੈ ਜਾਂ ਗਲਤ ਪ੍ਰਚਾਰ ਹੋ ਰਿਹਾ ਹੈ ਉਹਦੇ ਲਈ ਸਾਨੂੰ ਲੋਕਾਂ ਨੂੰ ਮੋਟੀਵੇਟ ਕਰਨਾ ਚਾਹੀਦਾ ਸਰ। ਪ੍ਰਚਾਰ ਦਿਆਲ ਸੋਢੀ ਜੀ, ਦਿਆਲ ਸੋਢੀ ਜੀ, ਲੋਕਾਂ ਨੂੰ ਮੋਟੀਵੇਟ ਅਸੀਂ ਕਰਦੇ ਪਏ ਸਰ, ਸੁਪਰੀਮ ਕੋਰਟ ਤੁਹਾਡੇ ਤੋਂ ਸਰ ਨੈਸ਼ਨਲ ਪਲਾਨ ਮੰਗਦੀ ਪਈ ਹੈ, ਉਹਦਾ ਕੀ ਜਵਾਬ ਹੈ ਸਰ ਤੁਹਾਡੇ ਕੋਲੇ? ਮੇਰੀ ਗੱਲ ਕੇਪੀ ਜੀ ਦੇਖੋ, ਗੱਲ ਇਹ ਹੈ ਵੀ ਜਿਹੜੀ ਤੁਸੀਂ ਹੁਣ ਗੈਸ ਪਲਾਂਟ ਦੀ ਗੱਲ ਕੀਤੀ ਹੈ, ਜੇ ਆਪਾਂ ਹੁਣ ਗੱਲ ਕਰੀਏ ਗੈਸ ਪਲਾਂਟ ਦੀ,
ਤਾਂ ਪਿਛਲੇ ਸਾਲ ਵੀ ਕੇਂਦਰ ਨੇ ਸਾਰੀਆਂ ਸਟੇਟਾਂ ਨੂੰ ਇੱਕ ਲੈਟਰ ਕੱਢਿਆ, ਮੇਰੇ ਕੋਲੇ ਪਿਆ, ਮੈਂ ਦਿਖਾ ਦਿੰਦਾ, ਕਿ ਜੇ ਕਿਸੇ ਸਟੇਟ ਨੇ ਕੋਈ ਪਲਾਂਟ ਲਾਉਣਾ ਸਾਨੂੰ ਫਾਈਲ ਭੇਜੋ, ਅਸੀਂ ਮਨਜ਼ੂਰੀ ਦਿੰਦੇ ਹਾਂ। ਸਰ ਪੰਜਾਬ ਸਰਕਾਰ ਤੁਹਾਡੇ ਸਾਹਮਣੇ ਕਹਿ ਰਹੀ ਹੈ ਸਰ, ਦੋ ਪਲਾਂਟਾਂ ਦੀ ਮਨਜ਼ੂਰੀ ਮੰਗੀ ਸੀ, ਤੁਸੀਂ ਦਿੱਤੀ ਨਹੀਂ ਗਈ ਉਹਨਾਂ ਨੂੰ? ਉਹ ਦੇ ਨਹੀਂ ਦਿੱਤੀ, ਪੰਜਾਬ ਸਰਕਾਰ ਜੇ ਕੇਂਦਰ ਤੇ ਦੋਸ਼ ਲਾ ਰਹੀ ਹੈ, ਸੀਐਮ ਸਾਹਿਬ ਸਿਹਤ ਮੰਤਰੀ ਇਹ ਗੱਲ ਕਹਿ ਰਿਹਾ ਸਾਡੇ ਕੋਲੇ ਆਕਸੀਜਨ ਦੀ ਕੋਈ ਘਾਟ ਨਹੀਂ, ਇੱਥੋਂ ਦੇ ਡੀਸੀ ਸਾਹਿਬਾਨ ਕਹਿ ਰਿਹਾ ਸਾਡੇ ਕੋਲੇ ਆਕਸੀਜਨ ਦੀ ਕੋਈ ਘਾਟ ਨਹੀਂ, ਚਰਚਾ ਛਿੜੀ ਹੋਈ ਹੈ ਕੁਛ ਜਗ੍ਹਾ ਤੇ, ਤੁਸੀਂ ਪੜਿਆ ਕਿ ਡੈਥ ਦਾ ਜਿਹੜਾ ਅੰਕੜਾ ਹੈਗਾ ਉਹ ਸਹੀ ਦੱਸਿਆ ਨਹੀਂ ਜਾ ਰਿਹਾ, ਤੁਸੀਂ ਇਸ ਨਾਲ ਇਤਫਾਕ ਰੱਖਦੇ ਹੋ ਡਾਕਟਰ ਗਰਗ? ਬਿਲਕੁਲ, ਜਿੱਥੋਂ ਤੱਕ ਸਵਾਲ ਹੈ ਵੀ ਡੈਥ ਦੇ ਅੰਕੜਿਆਂ ਦਾ, ਉਹ ਤਾਂ ਜਿਸ ਹਿਸਾਬ ਨਾਲ ਟੈਸਟ ਹੋਣਗੇ, ਕਿਉਂਕਿ ਜਿਹੜਾ ਕੋਰੋਨਾ ਪੋਜ਼ਿਟਿਵ ਆ ਗਿਆ ਉਹਦੀ ਡੈਥ ਤਾਂ ਆਮ ਤੌਰ 'ਤੇ ਨਹੀਂ ਲੁਕੋਈ ਜਾਂਦੀ, ਖਾਸ ਕਰਕੇ ਜੋ ਹਸਪਤਾਲ 'ਚ ਗਿਆ, ਜਿਹੜੇ ਘਰਾਂ 'ਚ ਨੇ ਉਹ ਤਾਂ ਕਈ ਵਾਰੀ ਨਹੀਂ ਵੀ, ਪਰ ਕਿਉਂਕਿ ਉਹ ਪੋਜ਼ਿਟਿਵ ਆ ਗਿਆ ਉਹਦਾ ਸਾਰਾ ਰਿਕਾਰਡਿੰਗ ਹੋ ਰਹੀ ਹੈ ਔਰ ਉਹ ਡਿਜੀਟਲ ਸਿਸਟਮ ਨਾਲ ਹੋ ਰਹੀ ਹੈ, ਉਹ ਜੇ ਘਰੇ ਵੀ ਡੈਥ ਹੋ ਗਈ ਉਹ ਮੰਨੀ ਜਾਂਦੀ, ਪਰ ਜਿੱਥੇ ਟੈਸਟ ਹੀ ਨਹੀਂ ਹੋਣਾ, ਪਹਿਲਾਂ ਯੂਪੀ ਬਿਹਾਰ 'ਚ ਟੈਸਟ ਹੋਏ ਹੀ ਨਹੀਂ, ਜੇ ਤੁਸੀਂ ਟੈਸਟ ਨਹੀਂ ਕਰਨਾ ਤਾਂ ਫਿਰ ਉੱਥੇ ਕੋਰੋਨਾ ਹੈ ਹੀ ਨਹੀਂ ਤੁਹਾਡੇ ਹਿਸਾਬ 'ਚ, ਫਿਰ ਜਿਹੜੀ ਡੈਥ ਹੋ ਗਈ ਉਹ ਰਿਕਾਰਡ ਹੀ ਨਹੀਂ ਹੋਣੀ। ਇੱਕ ਆਖਰੀ ਸਵਾਲ, ਠੀਕ ਹੈ ਲੋਕਾਂ ਦਾ ਕਿ ਜਿੰਨੀਆਂ ਡੈਥ ਹੋ ਰਹੀਆਂ ਨੇ ਉਹ ਪੂਰੀਆਂ ਰਿਕਾਰਡ ਨਹੀਂ ਹੋ ਰਹੀਆਂ। ਇੱਕ ਆਖਰੀ ਸਵਾਲ ਡਾਕਟਰ ਗਰਗ ਸਰ, ਮੈਨੂੰ ਜਲਦੀ ਜਵਾਬ ਚਾਹੀਦਾ ਤੁਹਾਡੇ ਤੋਂ। ਡਾਕਟਰ ਗਰਗ, ਇਸ ਪੂਰੇ ਜਿਹੜਾ ਸਾਰਾ ਕੁਝ ਇਸ ਵਕਤ ਮਾਹੌਲ ਹੈ ਸਰ, ਲੋਕਾਂ ਨੂੰ ਸਰ ਪੋਜ਼ਿਟਿਵ ਸੁਨੇਹਾ ਕੋਈ ਨਹੀਂ ਜਾ ਰਿਹਾ ਸਰ, ਪੋਜ਼ਿਟਿਵ ਹੋਣਾ ਹੀ ਹੁਣ ਤਾਂ ਗੁਨਾਹ ਹੋ ਗਿਆ ਸਰ, ਇਹ ਕੋਵਿਡ ਨੇ ਪੋਜ਼ਿਟਿਵ ਸ਼ਬਦ ਨੂੰ ਹੈ ਉਹਨੂੰ ਵੀ ਸਰ ਧੁੰਦਲਾ ਕਰਤਾ। ਡਾਕਟਰ ਗਰਗ, ਪੋਜ਼ਿਟਿਵ ਨੋਟ 'ਤੇ ਕੋਈ ਨਾ ਡਿਬੇਟ ਖਤਮ ਹੋ ਰਹੀ ਹੈ, ਨਾ ਕੋਈ ਖਬਰ ਲੋਕਾਂ ਤੱਕ ਪਹੁੰਚ ਰਹੀ ਹੈ, ਲੋਕੀ ਸਰ ਸਟ੍ਰੈਸ ਵਿੱਚ ਆ, ਲੋਕਾਂ ਨੂੰ ਹੋਰ ਬਿਮਾਰੀਆਂ ਲੱਗ ਰਹੀਆਂ? ਡਾਕਟਰ ਗਰਗ, ਦੇਖੋ ਮੈਂ ਇਹਦੇ 'ਚ ਦੋ ਤਿੰਨ ਗੱਲਾਂ ਕਹਾਂਗਾ, ਜਿਵੇਂ ਕਹਿੰਦੇ ਹੁਣ ਆਪਦਾ ਸਿਰ ਆਪੇ ਕੁੰਦਣਾ ਹੀ ਗਾ, ਜੋ ਸਰਕਾਰ ਨੂੰ ਬਲੇਮ ਕਰਨਾ ਕਰੀ ਜਾਓ, ਜਿਹੜੀ ਮਰਜ਼ੀ ਸੂਬੇ ਦੀ ਸਰਕਾਰ ਨੂੰ ਕਰੋ, ਕੇਂਦਰ ਨੂੰ ਕਰੋ, ਦੋਹਾਂ ਨੂੰ ਕਰੋ, ਜੋ ਮਰਜ਼ੀ ਕਰੋ, ਅਧਿਕਾਰੀਆਂ ਨੂੰ ਕਰੋ, ਆਪਦੇ ਆਪ ਨੂੰ ਇੱਕ ਤਕੜਾ ਇੱਕ ਗੱਲ ਇਹ ਮੰਨ ਕੇ, ਜਿੱਦੇ ਸਾਨੂੰ ਇਹ ਪਤਾ ਲੱਗ ਗਿਆ ਕਿ 95% ਬੰਦੇ ਜਿਹੜੇ ਕੋਵਿਡ ਦੇ ਸ਼ਿਕਾਰ ਹੋ ਜਾਂਦੇ ਨੇ ਉਹ ਆਪੇ ਠੀਕ ਹੋ ਜਾਂਦੇ ਨੇ, ਕਿਸੇ ਦਵਾਈ ਦੀ ਲੋੜ ਨਹੀਂ, ਕਿਸੇ ਬੱਟੀ ਦੀ ਲੋੜ ਨਹੀਂ, ਕਿਸੇ ਟੀਕੇ ਦੀ ਲੋੜ ਨਹੀਂ, 3-4 ਚੀਜ਼ਾਂ ਆਪਦੀਆਂ ਮਹੀਅਰ ਕਰਦੇ ਜਾਓ, 100 ਦੇ ਵਿੱਚੋਂ 5 ਬੰਦੇ ਨੇ, ਜੇ ਪੰਜਾਬ ਦਾ ਜੇ ਭਾਰਤ ਦਾ ਲੈ ਲਈਏ, ਭਾਰਤ ਅੱਜ 28.5 ਲੱਖ ਲੋਕ ਜਿਹੜੇ ਐਕਟਿਵ ਕੇਸ ਨੇ, 28.5 ਲੱਖ ਦੇ ਮਗਰ ਜਦ ਮੈਂ ਦੇਖਦਾ ਤਾਂ 1.5 ਲੱਖ, ਜੇ 30 ਲੱਖ ਵੀ ਮੰਨ ਲਈਏ 5%, 1.5 ਲੱਖ ਮਰੀਜ਼ ਆ ਯਾਰ ਜਿਹਦਾ ਸਾਨੂੰ ਹਸਪਤਾਲਾਂ ਦੇ ਵਿੱਚ ਛੋਟਿਆਂ 'ਚ ਵੱਡਿਆਂ 'ਚ ਇਲਾਜ ਕਰਨਾ, ਉਹ 1.5 ਲੱਖ ਦੇ ਵਿੱਚੋਂ ਤਕਰੀਬਨ 20,000-25,000 ਬੰਦਾ ਹੈ ਜਿਹਨੂੰ ਆਕਸੀਜਨ ਦੀ ਵੈਂਟੀਲੇਟਰ ਦੀ ਲੋੜ ਹੈ, ਸਾਡੇ ਕੋਲ ਤਾਂ ਸਰਕਾਰੀ ਮੈਡੀਕਲ ਕਾਲਜ 250 ਤੋਂ ਉੱਪਰ ਹੈ ਜਿਨ੍ਹਾਂ ਦੇ ਵਿੱਚ 2 ਲੱਖ ਦੇ ਬਰਾਬਰ ਬੈੱਡ ਹੈ, ਸਾਡੇ ਕੋਲ ਤਾਂ ਜ਼ਿਲ੍ਹੇ ਦੇ ਹਸਪਤਾਲ 750 ਨੇ, ਸੋ ਸਾਡੇ ਕੋਲ ਨਾ ਹਸਪਤਾਲਾਂ ਦੀ ਕਮੀ ਹੈ, ਨਾ ਬੈੱਡ ਦੀ ਕਮੀ, ਆਕਸੀਜਨ ਆਕਸੀਜਨ ਦਾ ਪ੍ਰਾਇਮਰੀ ਹੈਲਥ ਸੈਂਟਰ ਲੱਗ ਜਾਂਦੀ ਹੈ, ਸਾਡੇ ਕੋਲ ਛੋਟੇ ਜਿਹੇ ਪ੍ਰਬੰਧ ਦੇ ਨਾਲ ਮੋਟੀਵੇਟ ਕਰਕੇ, ਸੋ ਆਪੇ ਕੀ ਕਰਨਾ, ਮੇਜਰ ਕਰੀ ਜਾਓ ਆਕਸੀਜਨ, ਜੇ 95-94 ਤੋਂ ਘੱਟ ਗਈ ਫਿਰ ਹਸਪਤਾਲ ਕੰਸਲਟ ਕਰੋ, ਨਹੀਂ ਕੋਈ ਲੋੜ ਨਹੀਂ, ਬੁਖਾਰ 101 ਤੋਂ ਵੱਧ ਜੇ 2-3 ਦਿਨ ਰਹਿੰਦਾ ਤਾਂ ਐਕਸਰੇ ਕਰਾਓ, ਨਹੀਂ ਕੋਈ ਲੋੜ ਨਹੀਂ, ਆਪਦੀ ਪੈਰਾਸੀਟਾਮੋਲ ਲੈ ਲਓ, ਇਹਦੇ ਨਾਲ 95% ਠੀਕ ਹੋ ਜਾਣਾ, ਜਿੱਥੇ ਤੁਹਾਡੀ ਤਕਲੀਫ ਆ ਉੱਥੇ ਹਸਪਤਾਲ ਜਾਓ, ਇਹਦੇ ਨਾਲ ਹਸਪਤਾਲਾਂ 'ਚ ਵੀ ਬਰਡਨ ਘਟੇਗਾ, ਤੁਹਾਡਾ ਹੌਸਲਾ ਵੀ ਰਹੇਗਾ, ਔਰ ਯਾਦ ਰੱਖੋ ਮੈਂ 73 ਸਾਲ ਦੀ ਉਮਰ ਹੈ, ਮੈਨੂੰ ਹਾਰਟ ਅਟੈਕ ਹੋ ਕੇ ਸਟੈਂਟ 2 ਪਏ ਹੋਏ ਨੇ, ਮੈਂ ਕੋਰੋਨਾ 'ਚ ਕੋਈ ਦਵਾਈ ਨਹੀਂ ਲਈ, ਮੈਨੂੰ ਨਾ PGI ਨੇ ਦਿੱਤੀ ਆ, ਮੈਂ ਸਿਰਫ ਇਸ ਕਰਕੇ ਗਿਆ ਸੀ ਵੀ ਮੇਰੀ ਆਕਸੀਜਨ 87-88 ਤੇ ਆ ਜਾਂਦੀ, ਜੇ ਲੋੜ ਸੀ ਤਾਂ ਲਾਉਣੀ ਪਊਗੀ, ਉਹ ਲਾਉਣ ਦੀ ਲੋੜ ਨਹੀਂ, ਉਲਟੇ ਲੇਟੋ, ਉਲਟੇ ਲੇਟਣ ਨਾਲ 2% ਆਕਸੀਜਨ ਵੱਧ ਜਾਂਦੀ ਹੈ, ਸੋ ਵਹਿਮਾਂ 'ਚ ਪੈਣ ਦੀ ਬਜਾਏ ਆਪਦਾ ਉਪਚਾਰ ਕਰੋ ਇੱਕ ਪਾਸੇ, ਦੂਜੇ ਪਾਸੇ ਪਰ ਇਹੀ ਨਾ ਸਮਝੋ ਵੀ ਸਿਰਫ ਆਪਦਾ ਆਪੇ ਗੁੰਦਣਾ, ਨਾਲ ਸਰਕਾਰਾਂ ਨੂੰ ਬਲੇਮ ਕਰੋ ਵੀ ਤੁਸੀਂ ਸਾਡਾ ਕੁਛ ਨਹੀਂ ਕਰਿਆ ਤੇ ਹੁਣ ਤੁਸੀਂ ਜਦ ਆਓਗੇ ਫਿਰ ਉਦੋਂ ਅਸੀਂ ਪੁੱਛਾਂਗੇ ਭਾਈ। ਬਹੁਤ ਬਹੁਤ ਧੰਨਵਾਦ ਡਾਕਟਰ ਗਰਗ, ਕਿੰਗਰ ਸਾਹਿਬ ਵਕਤ ਹੈ ਨਹੀਂ ਹੁਣ, ਕਿੰਗਰ ਸਾਹਿਬ ਤੁਹਾਡਾ ਬਹੁਤ ਧੰਨਵਾਦ, ਦਿਆਲ ਸੋਢੀ ਤੁਹਾਡਾ ਬਹੁਤ ਧੰਨਵਾਦ, ਕੋਈ ਨਹੀਂ, ਡਾਕਟਰ ਭੀਮਿੰਦਰ ਸਿੰਘ ਤੁਹਾਡਾ ਬਹੁਤ ਧੰਨਵਾਦ। ਕੋਰਟਸ ਵੱਲੋਂ ਝਾੜਾਂ ਪਈਆਂ, ਕੋਰਟਸ ਨੇ ਬੜੀਆਂ ਸਖ਼ਤ ਟਿੱਪਣੀਆਂ ਕੀਤੀਆਂ, ਹੁਣ ਇਸ ਸਿਸਟਮ ਨੇ, ਇਸ ਸਿਸਟਮ ਨੂੰ ਚਲਾਉਣ ਵਾਲਿਆਂ ਨੇ ਫੈਸਲਾ ਕਰਨਾ ਕਿ ਲੋਕਾਂ ਨੂੰ ਕੋਰੋਨਾ ਤੋਂ ਕਿਵੇਂ ਬਚਾਉਣਾ, ਲੋਕਾਂ ਨੂੰ ਕਿਵੇਂ ਸਮਝਾਉਣਾ, ਕਿਵੇਂ ਉਹਨਾਂ ਨੂੰ ਮੋਟੀਵੇਟ ਕਰਨਾ, ਕਿਉਂਕਿ ਇਹ ਸਾਰਾ ਜ਼ਿੰਮੇਵਾਰੀ ਉਹਨਾਂ ਦੀ ਹੈ, ਪਰ ਤੁਹਾਡੀ ਜ਼ਿੰਮੇਵਾਰੀ ਵੀ ਹੈਗੀ ਹੈ, ਸਾਡੀ ਜ਼ਿੰਮੇਵਾਰੀ ਹੈਗੀ ਹੈ ਤੁਹਾਨੂੰ ਅਸੀਂ ਡਰਾਈਏ ਨਾ, ਤੁਹਾਨੂੰ ਅਸੀਂ ਜਾਗਰੂਕ ਕਰੀਏ, ਤੁਹਾਡੀ ਜ਼ਿੰਮੇਵਾਰੀ ਇਹ ਹੈਗੀ ਹੈ ਕਿ ਤੁਸੀਂ ਵੀ ਡਰੋ ਨਾ, ਨਾ ਕਿਸੇ ਨੂੰ ਡਰਾਓ, ਸਮਝੋ ਇਹ ਬਿਮਾਰੀ ਹੈ ਕੀ ਹੈ, ਇਹ ਤੋਂ ਬਚਣਾ ਕਿਵੇਂ ਹੈ, ਜਿਵੇਂ ਡਾਕਟਰ ਗਰਗ ਨੇ ਅਖੀਰ ਵਿੱਚ ਕਿਹਾ, ਇਸ ਨੂੰ ਦੁਬਾਰਾ ਵੀ ਸੁਣ ਲਿਓ, ਡਾਕਟਰ ਗਰਗ ਨੇ ਜਿਹੜੇ ਅਖੀਰ 'ਤੇ 3 ਮਿੰਟ ਲਏ ਆ ਉਹ 3 ਮਿੰਟ ਦੇ ਵਿੱਚ ਤੁਹਾਨੂੰ ਸਭ ਕੁਝ ਸਮਝਾ ਤਾ, ਬਹੁਤ ਧੰਨਵਾਦ।